भ्रिष्टाचार है भारत में वधी जांदा ते जांदे हन सर्वेखण जे आई बेली। भ्रिष्टाचार है भारत में वधी जांदा ते जांदे हन सर्वेखण जे आई बेली। छोटी मच्छी नूं वड्डी नहीं जीण दिंदी, छोटी मच्छी नूं वड्डी नहीं जीण दिंदी, मगर मच्छ ने जांदे अन्नी पाई बेली। जिहदा दा लगदा उह ही लाई जांदा ते भाई भाई नूं जांदा ऐ खाई बेली। लीडर हो गए ने भ्रिष्ट अज सारे, लीडर हो गए ने अज भ्रिष्ट सारे, ते शर्म इन्हां ने सेल ते लाई बेली। चुणदे लीडरां नूं पहिलां आप लोकी ते पिछों पाउंदे ने हाल दुहाई बेली। छुरी हेठ जद बकरा आ जावे ते फिर बख्शदा कानू कसाई बेली, फिर बख्शदा कानू कसाई बेली। पंजाब बारे जां कि यूं कह लईए पूरे भारत बारे बहुत ही वधिया लाइना ये बयान कर दियां ने हालात उत्थों दे। इन्हां लाइनां नाल मैं हाजिर हाँ जी जगतार सिंह जग्गी। सब तो पहले जस पंजाबी देखने वाले ते पंजाबी मां बोली प्यार करने वाले प्यारे प्यारे पंजाबियों नूं मेरे वल्लों हमेशा ही तरह प्यार भरी सत श्री अकाल, नमस्कार, आदाब, सलाम, हैलो हाय ते नाल दी नाल बहुत बहुत निघा स्वागत अज दे इस लाइव शो दे विच। लाइव शो दे विच गल्लां पता करांगे जी, कर लवांगे विशा अज दा, भी थोड़ा जिहा संजीदा जिहा ही आ। पंजाब दी गल करिए ते चोण वादे पूरे पखे होए ने, और एक साडे कोल तमिलनाडू दा आज़ाद उम्मीदवार है जी, उन्हें भी आह चोण वादा किया अपने बंदियां नाल किया सी जदों तमिलनाडू दे विच वोटां सीगियां, जिते जुते तो है नहीं। एकदम मैनू वोट पाओगे जी तो मैं चंद पर 100 दिन दी छुट्टियां, चंद ते 100 दिन की छुट्टी तुहानू जिहड़ा मैनू वोट पाऊगा, तो हर घर नू 1-20 लाख की कार ते नाल छोटा हैलीकॉप्टर भी नाल देना, छोटा हैलीकॉप्टर जी जित गया तो। एक हर वोटर नू 1-1 आईफोन मुफ्त, हर घर दे विच 20 लाख की कार ते छोटा हैलीकॉप्टर, परिवार नू स्विमिंग पूल सहित स्विमिंग पूल विच होएगा, 3 मंजिला मकान लिया तो कमाल ही करती। हर कुड़ी नू व्याह ते 800 ग्राम सोना, 800 ग्राम तो भाव लगभग किलो के करीब सोना, 800 ग्राम सोना देगा, तो हर मुंडे नू काम शुरू करने वास्ते नौजवान नू 1 करोड़ रुपया देगा। चंद ते 100 दिन दी छुट्टियां हो गई, तो खेतर नू ठंडा रखने वास्ते 300 फुट उच्चे बर्फ़ के पहाड़ जड़े आ वो अपने इलाके दे विच ये लवाऊगे भाई साहब। इस गल तो असं यू कहने तो यार गप मारनी, पर थोड़ी रोड नहीं गप मतलब इन्नी क मारनी चाहिए गोल हो जाए, रुड़ जाए थोड़ी जी गप। हुण जिहड़े गप मारने एदू वड्डी वड्डी गप्पां साडे पंजाब दे लीडर मारन दे जिड्डी तूं मारी भाई, तो गप्पां मारन लगे थोड़ियां जिहियां गोल कर लैणियां चाहीदियां। चलो असीं प्रोग्राम वल जाण तो पहलां जिहड़ी पंजाब दी खबरसार माड़ी मोटी करी दी है। रसोई गैस कहिंदे जी 25 रुपये होर महंगा हो गया, तो डीजल जिहड़ा 20 रुपये सस्ता, 20 रुपये सस्ता कित्थों होणा पंजाब दे विच, 20 पैसे सस्ता, 20 पैसे। मैनू इउं लगदा वी हौली हौली जिहड़ा पुराना गौरमेंट चाहुंदी आ वी पुराना समा आवे, पुराना पंजाब, पुराना भारत गौरमेंट दिखाउणा चाहुंदी लोकां नूं, तां ही सिलेंडर बार बार महंगा कर रही है कि सिलेंडर इन्ना महंगा कर दिओ तां कि लोकी फिर घरां दे विच चुल्हे बालन लग जाण, पाथियां बालन लग जाण, ते डंगरां दी जिहड़ी वैल्यू आ होवे। हुण तां अजकल्ल तां गोहा कूड़ा वी नहीं चकदे हैगे, वी फिर घरां दे विच लोक पहिलां वांगू डंगर रखण, नाले दुध करदा ते नाले पाथियां करदियां, लोड़ ही ना पवे। ये मैनूं लगदा गौरमेंट दी स्कीम लगदी मोदी साहब दी वी महंगा इन्ना कर दिओ कि लोकी इधर उधर देखण कि भाई आपां हुण पहिलां डंगर लैण शुरू कर दईए पहिलां वांगू। दूजी एक होर जिहड़ी गल सामने आई है कल दी, मैं भी अनाउंस किया सी वी समेत सैनी गिरफ़्तार कर लिया जी, विच नाल मैं ये भी कहा सी वी इहदे पिछे भी कोई ना कोई 2022 दी राजनीति हो सकती है। और दूजी गल मैं ये भी कही सी वी उत्ते इल्जाम जिहड़े लगे ने वो लगे ने भी वो आमदन तो वध जायदाद रखण दे हैगे ने, ते रिमांड मंगिया सी कहिंदे इन्हां ने CBI वालिआं ने, ते वो वेट करदे रहे। मतलब कमाल दी खबर इंडिया दी, इह भारत दे विच ही इह चीज़ां मिल सकदे, मैनूं लगदा बाहरले मुल्क च कदे मिलणगीआं, चंगे मुल्कां दे विच कह लो नहीं मिलणगीआं। अरैसट कर लिया जी, उत्थे अरैसट करके कोर्ट दे विच ही बैठा रहा सुमेध सैनी, कि हाई कोर्ट गए हुए ने बंदे जिहड़े पुलिस वाले गए हाई कोर्ट, ते हाई कोर्ट दा ऑर्डर जदों आऊगा तो फिर मैं इत्थों जाऊँगा। कमाल दी गल इह है, ते दुपहरे 12 बजे दे बैठे उत्थे, 1 बज गया, 2 बज गया, 3 बज गया, 4 बज गए, 5 बज गए, 6 बज गए, 7 बज गए, रात दे 12:30 बज गए, ते सैनी साहब उत्थे बैठे रिकॉर्ड दे विच कितें नहीं जा रहे।
ਅਖੀਰ ਕਿਹਾ ਇਹ ਜਾਂਦਾ ਵੀ ਰਾਤ ਨੂੰ ਤੜਕੇ 2 ਵਜੇ ਹਾਈਕੋਰਟ ਦੇ ਆਰਡਰ ਹੁੰਦੇ ਆ ਅਤੇ ਹਾਈਕੋਰਟ ਜਿਹੜਾ ਉਹ ਰਿਮਾਂਡ ਦੇਣਾ ਹੁੰਦਾ ਕਹਿੰਦੇ ਹੁੰਦੇ ਮੰਗਦੇ ਹੁੰਦੇ CBI ਵਾਲੇ ਉਹ ਉਹਨਾਂ ਨੇ ਦੇਣ ਤੋਂ ਰੱਦ ਕਰਤਾ ਅਤੇ 2:02 'ਤੇ ਰਾਤੀ ਸੁਮੇਧ ਸੈਣੀ ਨੂੰ ਫਿਰ ਰਿਹਾਅ ਕਰ ਦਿੱਤਾ ਗਿਆ। ਔਰ ਇਹ ਕਮਾਲ ਦੀਆਂ ਅਦਾਲਤਾਂ ਨੇ ਜੀ ਇਹ ਸਾਡੇ ਭਾਰਤ ਦੀਆਂ, ਦੇਖੋ ਜਿਹੜੀਆਂ ਵੱਡੇ ਲੋਕਾਂ ਲਈ ਰਾਤ ਨੂੰ ਵੀ ਖੁੱਲ੍ਹਦੀਆਂ ਨੇ ਅਤੇ ਗਰੀਬਾਂ ਲਈ ਦਿਨੇ ਵੀ ਨਹੀਂ ਖੁੱਲ੍ਹਦੀਆਂ ਹੈਗੀਆਂ। ਕਾਸ਼ ਇਹ ਥੋੜ੍ਹਾ ਬਹੁਤ ਆਮ ਲੋਕਾਂ ਲਈ ਵੀ ਇਹੋ ਜਿਹਾ ਕੋਈ ਮਾਹੌਲ ਹੁੰਦਾ ਹੋਵੇ ਉੱਥੇ ਤਾਂ ਸ਼ਾਇਦ ਤਾਂ ਹੀ ਸੁਧਾਰ ਹੋ ਜਾਏ। ਪਰ ਦੇਖੋ ਜੀ ਕਮਾਲ ਦੀ ਗੱਲ ਹੈ, ਰਾਤ ਨੂੰ 2 ਵਜੇ ਆਰਡਰ ਹੁੰਦੇ ਨੇ ਜੀ ਕਿ ਇਹਦੇ ਜਿਹੜਾ ਰਿਮਾਂਡ ਪੁਲਿਸ ਮੰਗਦੀ ਹੈ CBI ਮੰਗਦੀ ਹੈ ਉਹ ਰੱਦ ਕੀਤਾ ਜਾਂਦਾ ਅਤੇ ਸੁਮੇਧ ਸੈਣੀ ਸਾਹਿਬ ਆਰਾਮ ਨਾਲ ਟੌਰ ਦੇ ਨਾਲ ਫਿਰ ਆਪਣੀ ਗੱਡੀ ਦੇ ਵਿੱਚ ਬੈਠ ਕੇ ਹੱਥ ਹਿਲਾਉਂਦੇ ਸਭ ਨੂੰ ਬਾਏ ਕਰਦੇ ਕਰਦੇ, ਹੋ ਸਕਦਾ ਆਹ ਵਿਅਕਤੀ ਦਾ ਨਿਸ਼ਾਨ ਵੀ ਬਣਾਇਆ ਹੋਵੇ ਅਤੇ ਉਹ ਉੱਥੋਂ ਨਿਕਲ ਗਏ। ਹਾਲਾਂਕਿ ਇਲਜ਼ਾਮ ਉਹਨਾਂ 'ਤੇ ਜਿਹੜੇ ਸੀ ਇਹ ਸੀ ਕਿ ਉਹਨਾਂ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਨੌਜਵਾਨਾਂ ਦੇ ਉੱਪਰ, ਇਹ ਇਲਜ਼ਾਮ ਵੀ ਉਹਨਾਂ ਤੋਂ ਲਾਇਆ ਜਾਂਦਾ ਸੀ, ਬੇਅਦਬੀਆਂ ਨਾਲ ਵੀ ਉਹਨਾਂ ਦਾ ਨਾਮ ਜੋੜਿਆ ਜਾਂਦਾ ਸੀ। ਪਰ ਫਿਲਹਾਲ ਫੇ ਕਹਿੰਦੇ ਹੁੰਦੇ ਜਿਵੇਂ ਖੋਤੀ ਜਿਹੜੀ ਹੈ ਉਹ ਬੋਰਡ ਥੱਲੇ ਆ, ਖੋਤੀ ਹਿੱਲੀ ਨਹੀਂ ਬੋਰਡ ਥੱਲਿਓਂ, ਭਾਰਤ ਦੀ ਜਿਹੜੀ ਖੋਤੀ ਉੱਥੇ ਹੀ ਹੈ। ਇੱਕ ਹੋਰ ਮੈਂ ਅਵੇਅਰ ਵੀ ਕਰਨਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ, ਮੈਂ ਵੀਡੀਓ ਦਿਖਾਉਣੀ ਚਾਹੁੰਦਾ ਸੀ, ਵੀਡੀਓ ਦੇਖਣੀ ਹੁੰਦੀ ਉਹ ਮੈਂ ਚੱਲ ਗੱਲਾਂ ਹੀ ਕਰ ਲਾਂਗੇ। ਮੈਂ ਜਿਹੜਾ ਹੋਰ ਇੱਕ ਅਵੇਅਰ ਕਰਨਾ ਚਾਹੁੰਦਾ, ਇੱਕ ਚੀਨ ਦੀ ਸ਼ਾਇਦ ਵੀਡੀਓ ਵਾਇਰਲ ਹੋਈ ਆ, ਕਿਸੇ ਮੁਲਕ ਦੀ ਬਾਹਰਲੇ ਦੀ ਹੈਗੀ ਆ, ਇੱਧਰਲੀ ਜਾਂ ਜਪਾਨ ਦੀ ਹੋ ਸਕਦੀ ਹੈ, ਜਰਮਨ ਦੀ ਹੋ ਸਕਦੀ, ਵੀਡੀਓ ਵਾਇਰਲ ਹੋਈ ਇੱਕ ਕਿ ਬੱਚਾ ਕੁਝ 13-14 ਸਾਲਾਂ ਦਾ, ਉਹ ਇੱਦਾਂ ਹੀ ਕਰੀ ਜਾਂਦਾ, ਨਾਲ ਬੋਲੀ ਜਾਂਦਾ ਕੁਛ, ਨਾਲ ਇੱਦਾਂ ਕਰੀ ਜਾਂਦਾ। ਉਹ ਜਦੋਂ ਪਤਾ ਕੀਤਾ ਤਾਂ ਉਹ ਕਹਿੰਦੇ ਜੀ ਇਹ ਮੋਬਾਈਲ 'ਤੇ ਗੇਮ ਇੰਨੀ ਜ਼ਿਆਦਾ ਖੇਡਦੇ ਸੀ ਕਿ ਇਹਦਾ ਦਿਮਾਗ ਹਿੱਲ ਗਿਆ। ਹੁਣ ਇਹਦੇ ਕੋਲ ਮੋਬਾਈਲ ਨਹੀਂ ਵੀ ਆ ਤਾਂ ਜੰਗ ਕਰੀ ਜਾਂਦਾ, ਉਹ ਘਰ ਦੇ ਵਿਚਾਰੇ ਵਾਜਾਂ ਮਾਰੀ ਜਾਂਦੇ ਉਹਨੂੰ ਨਾਂ ਲੈ ਲੈ ਕੇ, ਉਹ ਵੀ ਹੋਲ ਹੱਥੋਂ ਦਾ ਕਦੇ ਫੜਦੇ ਨੇ, ਕਦੇ ਖਵਾਉਣ ਦੀ ਕੋਸ਼ਿਸ਼ ਕਰਦੇ ਨੇ, ਅਤੇ ਉਹ ਇੱਦਾਂ ਹੀ ਲੈ ਕੇ ਤਾਂ ਉਹ ਜੰਗ ਕੁਛ ਕੁਛ ਬੋਲੀ ਜਾਂਦਾ ਮੂੰਹ ਦੇ ਵਿੱਚ, ਅਤੇ ਉਹ ਹੱਥਾਂ 'ਚ ਐਂ ਜਿਵੇਂ ਮੋਬਾਈਲ ਹੁੰਦਾ ਉਹ ਐਂ ਕਰੀ ਜਾਂਦਾ। ਸੋ ਭਾਈ ਜਿਹਨਾਂ ਨੂੰ ਗੇਮ ਖੇਡਣ ਦੀ ਬਹੁਤ ਜ਼ਿਆਦਾ ਆਦਤ ਹੈ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਮੈਂ, ਖਾਸ ਤੌਰ 'ਤੇ ਘਰਦਿਆਂ ਨੂੰ, ਇਹ ਘਰਦਿਆਂ ਨਿਆਣੇ ਮੰਨਦੇ ਨਹੀਂ ਗੱਲ ਜਦੋਂ ਗੇਮ ਫੋਨ ਫੜ ਲੈਂਦੇ ਨੇ, ਅਤੇ ਸੋ ਅਵੇਅਰ ਕਰਨੇ ਚਾਹੁੰਦੇ ਹਾਂ ਜੀ ਵੀ ਹਰ ਚੀਜ਼ ਲਿਮਿਟ ਦੇ ਵਿੱਚ ਠੀਕ ਹੁੰਦੀ ਹੈ। ਜੇ ਮੋਬਾਈਲ ਵਰਤਦੇ ਵੀ ਹੋ ਤੁਸੀਂ, 13-14 ਸਾਲਾਂ ਦਾ ਬੱਚਾ ਨਿਆਣਾ ਨਹੀਂ ਹੁੰਦਾ, ਉਹ 13-14 ਸਾਲਾਂ ਦੇ ਜਵਾਕ ਦੀ ਗੱਲ ਹੈ, ਅਤੇ ਨਿਆਣਾ ਨਹੀਂ ਹੁੰਦਾ, ਜੇ ਵਰਤਦੇ ਵੀ ਹੋ ਫੋਨ ਕੋਈ ਨਿਆਣੇ, ਤਾਂ ਬਹੁਤ ਧਿਆਨ ਰੱਖਣ ਦੀ ਲੋੜ ਹੈ, ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ ਇਹਨਾਂ ਚੀਜ਼ਾਂ 'ਤੇ। ਟੈਕਨੋਲੋਜੀ ਨੇ ਜਿੱਥੇ ਸਾਡੇ ਬਹੁਤ ਸਾਰੇ ਫਾਇਦੇ ਕੀਤੇ ਨੇ, ਉੱਥੇ ਬਹੁਤ ਸਾਰੇ ਨੁਕਸਾਨ ਵੀ ਅਸੀਂ ਅਕਸਰ ਤੁਹਾਡੇ ਨਾਲ ਜ਼ਿਕਰ ਕਰਦੇ ਰਹੀਦਾ। ਹੁਣ ਅਸੀਂ ਅੱਜ ਦੇ ਪ੍ਰੋਗਰਾਮ ਵੱਲ ਚੱਲਦੇ ਹਾਂ। ਪੰਜਾਬੀ ਗਾਣਿਆਂ ਦੀ ਗੱਲ ਕਰੀਏ ਤਾਂ ਪੰਜਾਬੀ ਗਾਣਿਆਂ ਨੇ ਤਾਂ ਇਉਂ ਕਹਿ ਲਓ ਜਾਂ ਪ੍ਰਮੋਟ ਕੀਤਾ, ਬੜੇ ਗਾਣੇ ਆਏ ਨੇ ਉਸ ਟੌਪਿਕ ਦੇ ਉੱਪਰ। ਮੇਰਾ ਅੱਜ ਦਾ ਵਿਸ਼ਾ ਜੀ ਹਥਿਆਰ, ਹਥਿਆਰ। ਬੜੇ ਗਾਣੇ ਸੁਣੇ ਹੋਣਗੇ ਸਾਡੇ ਦਰਸ਼ਕਾਂ ਨੇ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ ਉੱਥੇ ਜੱਟ ਫਾਇਰ ਕਰਦਾ, ਹੋਰ ਵੀ ਹਥਿਆਰਾਂ ਨੇ, 2 ਚੀਜ਼ਾਂ ਜੱਟ ਮੰਗਦਾ, ਦਾਰੂ ਘਰ ਦੀ, ਬੰਦੂਕ 12 ਬੋਰ ਦੀ। ਅਤੇ ਇਹ ਹਥਿਆਰਾਂ ਦੀ ਗੱਲ ਜਿਹੜੀ ਹੈਗੀ ਆ ਅੱਜ ਮੈਂ ਕਰਨੀ, ਕਾਰਨ ਉਹਦਾ ਹੈਗਾ ਕਿ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਬਹੁਤ ਹੋਣ ਲੱਗ ਪਈਆਂ। ਉੱਦਾਂ ਗੱਲ ਕਰੀਏ ਤਾਂ ਹਥਿਆਰ ਜਿਹੜੇ ਹੈਗੇ ਨੇ, ਜਿਵੇਂ ਅਸੀਂ ਕੈਸਟ ਦੇ ਵਿੱਚ ਵੀ ਕੀਤਾ ਸੀ, ਗੀਤ ਵੀ ਸੀਗਾ ਵੀ ਕਲਾਕਾਰਾਂ ਨੇ ਤੂੰਬੀਆਂ ਛੱਡ ਪਸਤੌਲ ਚੱਕ ਲਏ, ਹਾਲਾਂਕਿ ਪਹਿਲਾਂ ਕਲਾਕਾਰਾਂ ਦੇ ਤੂੰਬੀਆਂ ਹੁੰਦੀਆਂ ਸੀਗੀਆਂ, ਚਾਹੇ ਸਟੇਜਾਂ 'ਤੇ ਦੇਖ ਲਓ ਚਾਹੇ ਕਿਤੇ ਦੇਖ ਲਓ, ਅਤੇ ਹੁਣ ਪਸਤੌਲ ਨਜ਼ਰ ਆਉਂਦੇ ਨੇ। ਇਹ ਅਸੀਂ ਕੀਤਾ ਵੀ ਸੀਗਾ ਕਲਾਕਾਰਾਂ ਨੂੰ, ਸਵਾਲ ਵੀ ਕੀਤਾ ਸੀਗਾ, ਪਰਸਨਲ ਵੀ ਕੀਤਾ ਸੀ, ਭਾਈ ਸਾਹਿਬ ਉਹ ਜੱਟ ਦਾ ਦਿਖਾ ਦਿਓ ਕਿਹੜੇ ਪਿੰਡ ਰਹਿੰਦਾ। ਇੱਕ ਫੌਜੀ ਭਰਾਵਾਂ ਨੇ ਵੀ ਕੱਢੇ ਹੈਗੇ ਕਿਸੇ ਖਾਸ ਗਾਇਕ ਨੂੰ ਟਾਰਗੇਟ ਕਰਕੇ, ਉਹ ਗਾ ਰਹੇ ਨੇ ਵੀਡੀਓ ਬਣਾ ਕੇ, ਉਹਨਾਂ ਨੇ ਕੱਢੀ ਹੈਗੀ ਆ ਕਿ ਵੀ ਜਿਹੜੇ ਅਸੀਂ ਸਾਡੇ ਇੱਥੇ 10-10 ਕਿਲੋ ਪਿੱਤਲ ਅੰਦਰੋਂ ਨਿਕਲਿਆ ਹੁੰਦਾ ਜਦੋਂ ਸ਼ਹੀਦ ਹੁੰਦੇ ਆ, ਬਿਨਾਂ ਬਾਹਾਂ ਤੋਂ ਜਦੋਂ ਲੱਤਾਂ ਤੋਂ ਡੈੱਡ ਬੋਡੀਆਂ ਘਰੇ ਜਾਂਦੀਆਂ ਉਦੋਂ ਹੁੰਦਾ, ਉਹ ਹੁੰਦਾ ਵੀ ਜੇ ਤੁਹਾਡੇ ਕੋਲ ਹੈਗੇ ਆ ਪਿਸਤੌਲ ਤਾਂ ਤੁਸੀਂ ਇਹ ਜਿਹੜੇ ਹਥਿਆਰ ਕਰਦੇ ਹੋ ਸਾਨੂੰ ਦੱਸ ਦਿਓ ਕਿਹੜੀ ਬੰਦੂਕ ਆ ਉਹ, ਅਸੀਂ ਵੀ ਭਾਈ ਉਹ ਲੈ ਲਈਏ ਦੁਸ਼ਮਣਾਂ ਵਾਸਤੇ। ਉਹਨਾਂ ਨੇ ਚੰਗਾ ਤਵਾ ਲਾਇਆ। ਸੋ ਇਹ ਅਸੀਂ ਕਾਫੀ ਗਾਹੇ ਕਰਦੇ ਵੀ ਰਹੀਦਾ ਵੀ ਭਾਈ ਚਲੋ ਗੱਡੀ ਅਸੀਂ ਲੈਂਦੇ ਨਾਲ, ਤੁਹਾਨੂੰ ਖਾਣ ਪੀਣ ਦਾ ਖਰਚਾ ਵੀ ਸਾਡਾ, ਅਤੇ ਚਲੋ ਘੱਟੋ ਘੱਟ ਉਹ ਗੀਤਾਂ ਵਾਲਾ ਜੱਟ ਤਾਂ ਦਿਖਾ ਦਿਓ ਕਿਤੇ ਵੀ ਅਸੀਂ ਹੋਰਾਂ ਨੂੰ ਦਿਖਾ ਦਈਏ। ਚਲੋ ਅਸੀਂ ਗੀਤਾਂ ਵਾਲੇ ਜੱਟ ਦੀ ਗੱਲ ਨਹੀਂ ਕਰਦੇ, ਉਹ ਆਪਾਂ ਪਹਿਲਾਂ ਕਰ ਚੁੱਕੇ ਹਾਂ, ਅੱਜ ਗੱਲ ਅਸੀਂ ਕਰਨੀ ਆ ਹਥਿਆਰਾਂ ਦੀ। ਕਾਰਨ ਇਹ ਹੈ ਜਦੋਂ ਅਸੀਂ ਕਿਸੇ ਵੀ ਹਥਿਆਰ ਦਾ ਲਾਇਸੈਂਸ ਲੈਂਦੇ, ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਤਾਂ ਬਹੁਤ ਸਿਫਾਰਸ਼ ਭੂਸ਼ਣ ਨਾਲ ਮਿਲਦਾ, ਰਿਸ਼ਵਤ ਦੇ ਕੇ ਹਥਿਆਰ ਮਿਲਦਾ, ਠੀਕ ਹੈ, ਅਤੇ ਲੈਂਦਾ ਇੱਧਰਲੇ ਮੁਲਕਾਂ ਦੇ ਵਿੱਚ ਵੀ ਗਨ ਕਲਚਰ ਆਮ ਹੈ, ਉਨਾ ਔਖਾ ਜਿਹੜਾ ਹਥਿਆਰ ਦਾ ਲਾਇਸੈਂਸ ਲੈਣਾ ਨਹੀਂ ਹੈਗਾ ਜਿੰਨਾ ਔਖਾ ਸਾਨੂੰ ਡਰਾਈਵਿੰਗ ਲਾਇਸੈਂਸ ਲੈਣਾ। ਇੱਧਰਲੇ ਮੁਲਕਾਂ ਦੀ ਕਰਕੇ ਡਰਾਈਵਿੰਗ ਲਾਇਸੈਂਸ ਲੈਣਾ ਔਖਾ, ਹਥਿਆਰ ਲੈਣਾ ਸੌਖਾ, ਹਥਿਆਰ ਦਾ ਲਾਇਸੈਂਸ ਛੇਤੀ ਮਿਲ ਜਾਂਦਾ।
और ये भी नहीं देखते, मेडिकल रिपोर्ट भी नहीं देखते बंदे की, इधर मुल्कों की गल करिए तो की हैगी की नहीं हैगी, तो साल की घट्टो घट्ट वह मेडिकल रैकेट ही देख लैनी भाई दिमाग मूँह तो नहीं खराब सगा। हूँ असी कंपेयर करते इधरले मुल्कों अपने मुल्क के नाल हथियारों की गल करिए, इधरले मुल्क वक्री तरह के केस होंगे ने। भारत के गल करिए तो बहुत सारे असी ऑर्केस्ट्रा वाले बेचारे उन्होंने मरते देखे ने। हूँ एक टिकटॉक किसी ने बनाते बनाते ने उन्हें आपकी गोली उन्होंने वाजगी नाल दे मुंडे वही डैथ हो गई, हूँ घर के स्यापा पिया चंगा। उदू बाद लेटैसट जिहड़ी कांड होया अमृतसर दे विच शायद होया है कि कोई बर्थडे पार्टी चलती सी जी राम नाल, बर्थडे पार्टी चलती चलती एक दूजे नाल उन्हूं वध घट होई, तू तू मैं मैं होई, एक बंदा आया तो उन्हें आके गोलियां चलातियां तो दो बंदे मारते। मैं साढ़े दर्शकों को यह जानना चाहना भी यह कि पहले समय के भी यही सी जां अजकल मीडिया होण करके तां ज़्यादा सामने आता, सोशल मीडिया होण करके सीसीटीवी आम लगे ने, सीसीटीवी की फुटेज मिल जाती है। सो पहला सवाल तो यह है साढ़े दर्शकों वास्ते भी, असी ये पहला भी इस तरह हथियारों की गल होंदी सी, जे हुण हथियार की गल करिए तो बंदूकों की गल करते पिस्तौलों की गल करते आम होए आ, तो ऊँ तो हथियार तो दातर भी हथियार ही है, बंदे दाती है तो बंदा सामने आ नहीं सकता कोई किसी तरह का भी हथियार हैगा। पर असी गोलीबारी की घटनावां जिहड़ियां बहुत ज़्यादा वध गईआं, गोलीबारी दीआं घटनावां बारे अज्ज गल करनी आ। पहला सवाल तो यह है कि पहले समयां दे विच भी इस तरह ही गोलीबारी हुंदी सीगी जां नहीं हुंदी सी। दूजा सवाल यह है कि यह अज्ज हुण मिंट की सकेंट लाउंदे गोली चलाउण नूं कितें भी अपने आप नूं मारन लई किसी नूं मारन लई, हालांकि जिहड़ा हथियार यह बनाया सी जां जदों लाइसेंस लैंदे आ तां यह लैंदे आ जी औखे वेले कम आऊ कितें। और मैनूं नहीं लगता भी 1-2% तो वध जिन्हों को हथियार है उन्होंने चो 1-2% तो वध उन्होंने औखे वेले कम आया हो, बाकी ने औखा वेला लिया हथियार ने औखे वेले कम नहीं आया। हुण कई बंदे हुण कहिंदे लाला जी है बेचारे वैसे कहिंदे बहुत डरते होंगे, उन्होंने पिस्तौल लै लिया राज डाकू डाकू डूकू मिलते सी दुकान तो जो आते ही पैसे पुए कोल होंगे डाकू डूकू मिलते पिस्तौल एक कह के लै लिया मैनू इधर राह खतरा तो पिस्तौल दे दिओ, पिस्तौल का लाइसेंस मिल गया भाई साहब न, लाइसेंस जदों मिल गया तो वो डाकू मिल गया एक दिन राज उन्होंने सारी तलाशी तलूशी समान समून लै लिया तो जो डब च हाथ मारे तो पिस्तौल, वो कहें आह लाला जी ये कहता जी ये तो रहन दे कोले औखे वेले रखिया, वो फिर डाकू ने उन्होंने समझाया भी आह भी औखा ही वेला सी जिहड़ा अज्ज सीगा। सो लैने इस चीज़ औखे वेले लिया पर वेला औखा कर दिंदी आ। ये दसना आपां इह अज्ज हथियारां बारे गल करनी आ कि हथियार किन्ने कु जायज़ आ घरां दे विच रखणे इधरले मुल्कां च भी पंजाब दे विच भी। कालां तुहाडियां आउणियां शुरू हो गईआं पर कालां असीं लवांगे अगले सैगमेंट तो बाद, दविंदर होठी थोड़ी देर वास्ते अपनी कविता पेश करूगा तो उदू बाद असी कालां लवांगे। विशा अज दा हथियार रखने किन्ने कु जरूरी और अजकल लोग गोली चलाउण लगे सकेंटी क्यों लाउंदे आ। इत्थे भी एक केस होया सी गर्लफ्रेंड ने कहिंदा जी मैनूं बर्थडे ते नहीं सद्या ते उह जाके 5-6 जणे मारते उत्थे, उहदा बर्थडे मना रही सी उहनूं सद्या नहीं मुंडे नूं उत्थे जा गोली चलाती। ये की चीज़ां ने क्यों ने इहदे कारण की ने ये असी लभण दी कोशिश करनी आ। फिलहाल ब्रेक लैंदे आ देखदे रहो जस पंजाबी। ब्रेक तो बाद हाजिर है जी। एक बार फिर तो गल चलती है जी हथियारों की, हथियार रखना कितना कु जरूरी है। और वैसे तो एक सवाल ये भी सानू हुण नाल नाल मैसेज आ गया वो भी तुहाडे नाल सांझे करांगे, पर पहला दविंदर होठी नाल गल करदे आ थोड़ी देर कविता वगैरह का आनंद माणदे आ। बाकी तो फिर जिहड़ा हथियारों की गल तो हैगी, हथियार दे विचों कदें फुल तां निकलने नहीं गोली ओ निकलनी है, तो गोली जो निकलती है जे किसे लगती है तो उदू बाद कोई उदू बाद वैन ही पैंदे आ, कोई भंगड़े तो पैंदे नहीं। सो एक थोड़ा जिहा देख लैंदे आ की कविता कहिंदी आ दविंदर होठी दी। होठी साहब सति श्री अकाल, स्वागत है। थैंक यू भाजी, सति श्री अकाल। अज ये विशा पहला पहली बार लिया है ना आप? नहीं उदा हाँ वैसे गल गुल की सी जदों आह माड़ी मोटी जदों ऑर्केस्ट्रा वाली वो कुड़ी कड़ी मिली सी उदों की गल, तो आ तो हूँ मतलब हद ही हो गई लोग मतलब एक सैकंड भी नहीं सोचते गोली चला लगे। देखो उदा तो सियाने कहते जो भी मौके पर चल जाए उही हथियार होंदा ना, जिहड़ा मौके ते काम आ गया बंदे ते आउंदी आ, जो जिहड़ी मौके ते जी हथ आ गए जो हथ आ गया उही हथियार आ। पर ਇਹ ਗੱਲ ਹੁੰਦੀ ਹੈ ਇੱਕ ਪ੍ਰਮੋਟ ਕਰਨਾ ਸਪੈਸ਼ਲ ਉਸ ਚੀਜ਼ ਨੂੰ, ਲੋਕਾਂ ਦੇ ਦਿਮਾਗ ਚੋਂ ਚੀਜ਼ ਭਰਨੀ, ਚੜ੍ਹਦੀ ਜਵਾਨੀ ਦੇ ਦਿਮਾਗ ਦੇ ਵਿੱਚ ਜਦੋਂ ਉਹ ਚੀਜ਼ ਫੀਡ ਕਰਨੀ ਤੁਸੀਂ ਮਿਊਜ਼ਿਕ ਨਾਲ ਜਾਂ ਫਿਲਮਾਂ ਨਾਲ ਕਿਸੇ ਵੀ ਤਰ੍ਹਾਂ, ਤੇ ਉਹ ਜਿਹੜੀ ਫਿਰ ਜਦੋਂ ਥੋੜੇ ਵੱਡੇ ਹੁੰਦੇ ਉਹ ਹੁੰਦੀ ਹੈਗੀ ਜਦੋਂ ਹੱਥ ਮੌਕਾ ਮਿਲਦਾ ਉਹਨਾਂ ਨੂੰ, ਉਹਨਾਂ ਹੱਥ 'ਚ ਕੋਈ ਚੀਜ਼ ਆਉਂਦੀ ਆ ਹਥਿਆਰ ਕੋਈ ਉਹ ਤੇ ਖਰਾਬੀ ਤਾਂ ਹੁੰਦੀ ਆ, ਉੱਤੋਂ ਨਸ਼ਾ ਉੱਤੋਂ ਜਵਾਨੀ ਦਾ ਜ਼ੋਰ ਉੱਤੋਂ ਮਾੜਾ ਮੋਟਾ, ਤੁਹਾਨੂੰ ਪਤਾ ਵੀ ਮੰਤਰੀ ਵੀ ਵੋਟਾਂ ਤੋਂ ਪਹਿਲਾਂ ਪਿੰਡ ਪਿੰਡ ਫਿਰਦੇ ਹੁੰਦੇ ਆ ਨਾ, ਉਹਨਾਂ ਨੂੰ ਮੰਤਰੀ ਵੀ ਸਿੱਧਾ ਜਾਣਦਾ। ਅੱਛਾ ਤੇ ਆਪਾਂ ਜਿਹੜੀ ਗੱਲ ਕਰਦੇ ਸੀ ਵੀ ਕਿੰਨਾ ਕੁ ਜ਼ਰੂਰੀ ਹਥਿਆਰ ਰੱਖਣਾ ਜੀ ਘਰੇ,
ਦੇਖੋ ਭਾਜੀ, ਜਿਹੜੇ ਹੁਣ ਦੇ ਹਾਲਾਤ ਹੋਏ ਪਏ ਨਾ, ਜਿਹੜੇ ਇਹ ਧਿਆਨ ਨਾਲ ਸੁਣਨ ਵਾਲੀ ਗੱਲ, ਜਿਹੜੇ ਹੁਣ ਦੇ ਹਾਲਾਤ ਆ ਉਹ ਤੇ ਜਿੱਦਾਂ ਫਿਰ ਟਰੰਪ ਕਹਿੰਦਾ ਸੀ ਉਹੀ ਚੀਜ਼ ਆ, ਜਾਂ ਤੇ ਇੱਦਾਂ ਵੀ ਹਥਿਆਰ ਬਿਲਕੁਲ ਕਿਸੇ ਦਿਨ ਆਉਂਦੇ ਸਿਰਫ ਸਰਕਾਰ ਦੇ ਕੋਲ ਹਥਿਆਰ ਹੋਣਾ ਚਾਹੀਦਾ, ਤੇ ਜਾਂ ਫਿਰ ਜਦੋਂ ਪ੍ਰੈਜੀਡੈਂਟ ਟਰੰਪ ਨੇ ਪਿੱਛੇ ਬਿਆਨ ਦਿੱਤਾ ਕਹਿੰਦਾ ਵੀ ਹਥਿਆਰ ਕਹਿੰਦਾ ਸਾਰੇ, ਦੇਖੋ ਜਦੋਂ ਕੋਈ ਗੋਲੀ ਮਾਰਦਾ ਤੇ ਮੂਹਰੇ ਤਿੰਨ ਚਾਰ ਮਾਰਨਗੇ ਡੱਪੀ ਹਰ ਜੂ, ਜਾਂ ਤੇ ਬੈਲੈਂਸ ਬਣ ਜਾਏ, ਜਾਂ ਤਾਂ ਹੁਣ ਸਾਰਿਆਂ ਦੇ ਕੋਲ ਹੋ ਜਾਣਾ, ਤੇ ਜਾਂ ਮਤਲਬ ਨਹੀਂ ਚਾਹੀਦੇ, ਬਿਲਕੁਲ ਨਹੀਂ ਚਾਹੀਦੇ, ਆ ਗਈ ਆ ਉਹ ਕੋਲ ਨਹੀਂ ਰੱਖਣੇ ਚਾਹੀਦੇ ਘਰ, ਪਰ ਇੱਕ ਗੱਲ ਕਰ ਰਿਹਾ ਬੈਲੈਂਸ ਬਣਾਉਣ ਵਾਸਤੇ, ਇੱਕ ਬੰਦੇ ਤੇ ਕੋਈ ਹੋਵੇ ਜਦੋਂ ਹਥਿਆਰ ਵੀ ਰੱਖੋ ਭਾਈ, ਘਰੋ ਘਰੀ ਇੱਕ ਲਾਇਸੈਂਸ, ਸਭ ਨੂੰ ਘਰ ਭਰਤੀ ਇੱਕ ਲਾਇਸੈਂਸ, ਜਿੱਦਾਂ ਉੱਥੇ ਅਫਗਾਨਿਸਤਾਨ ਤਾਲਿਬਾਨ ਨਾ ਹੀ ਡੱਬਾ ਨੀ ਪਾਏ, ਉੱਥੋਂ ਵੀ ਪਾਇਆ ਘੁੰਮੋ ਵੀ ਪਤਾ, ਜਦੋਂ ਜੇਬ ਝੱਟ ਪਾਇਆ ਕਿਸੇ ਨੇ ਕੱਢਣ ਲਈ, ਅਗਲੇ ਨੇ ਹੱਥ ਜੇਬ ਚ ਪਾਲਾ ਮੁੜ ਕੇ ਬਗਾਨਿਆਂ ਨੇ ਕੱਢਣ ਨੀ ਦੇਣਾ, ਜਾਂ ਤਾਂ ਫਿਰ ਬੰਦੇ ਦਾ ਦਿਮਾਗ ਟਿਕਾਣੇ ਰਹਿੰਦਾ ਜਿਹੜੇ ਜਿਹੜੇ ਵਿਗੜੇ ਲੋਕ ਹੈ, ਤੇ ਜਾਂ ਫਿਰ ਜਿਹੜਾ ਸਹੀ ਤਰੀਕਾ ਉਹ ਇਹ ਹੈਗੇ ਹਥਿਆਰ ਜਿਹੜੇ ਉਹ ਸਰਕਾਰ ਦੇ ਕੋਲ ਹੀ ਹੋਣੇ ਚਾਹੀਦੇ ਆ, ਜਾਂ ਬਹੁਤ ਜਿਹੜੇ ਜ਼ਿੰਮੇਵਾਰ ਬੰਦੇ ਕਿਸੇ ਸੰਸਥਾ ਦਾ ਮੁਖੀ ਜਾਂ ਜਿਹੜੀ ਜਾਨ ਨੂੰ ਬਚਿਆ ਕਿਸੇ ਤੋਂ ਖਤਰਾ ਮੰਨ ਲਗੇ, ਮਸ਼ਹੂਰ ਬੰਦੇ ਆ ਹਨਾ, ਹਰ ਕੋਈ ਜਿਹੜਾ ਆਮ ਬੰਦਾ ਜਿਹਦਾ ਕੋਈ ਕੁਛ ਨੀ, ਜਿਹੜਾ ਮਰਜ਼ੀ ਚੱਕੀ ਕਰਦਾ, ਉਹ ਨੀ ਠੀਕ ਹੈ, ਉਹ ਨੀ ਠੀਕ ਹੈ। ਬਾਕੀ ਚਲਾਉਣਾ ਵੀ, ਹਾਂਜੀ ਹਾਂਜੀ ਬੋਲੋ, ਤੁਸੀਂ ਬੋਲੋ ਪਹਿਲਾਂ। ਜਿਹੜਾ ਚਲਾਉਣਾ ਵੀ ਨਾ, ਉਹ ਵੀ ਕਹਿੰਦੇ ਵੀ ਹਰ ਇੱਕ ਬੰਦੇ ਦੇ ਬੱਸ ਦੀ ਗੱਲ ਨੀ ਹੁੰਦੀ, ਜਿੱਦਾਂ ਤੁਸੀਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ, ਟੀਵੀ ਤੇ ਸਕੈਟ ਆਉਂਦੀ ਹੁੰਦੀ ਵੀ ਨਿੱਕੇ ਨਿੱਕੇ ਹੁੰਦੇ, ਉਹ ਬੰਦੇ ਨੂੰ ਡੱਕ ਬੰਨ ਘੇਰ ਲਿਆ, ਬੰਦਾ ਡੱਬ ਜਾ ਰਿਵੋਲਵਰ ਚ ਲਈ ਫਿਰਦਾ, ਉਹਨੂੰ ਚੋਰਾਂ ਦੋ ਜਣਿਆਂ ਨੇ ਘੇਰ ਲਿਆ, ਇੱਕ ਜਣੇ ਨੇ ਕਰੇ ਜਾਂ ਇੱਕੋ ਬੰਦੇ ਨੇ ਘੇਰ ਲਿਆ, ਚਾਕੂ ਉਹਦੀ ਧੌਣ ਤੇ ਰੱਖਤਾ, ਉਹਨੂੰ ਕਹਿੰਦਾ ਕੱਢ ਲੈ ਜੋ ਕੁਛ ਹੈਗਾ, ਉਹਨੇ ਆਪਣਾ ਬਟੂਆ ਟੈਲੀਫੋਨ ਜੋ ਵੀ ਸੰਗਈ ਸੁੰਗਈ ਪਾਈ ਸੀ ਸਾਰਾ ਕੁਛ ਲਾ ਕੇ ਉਹਦੇ ਮੁੰਡੇ ਰੱਖਤਾ, ਮੁੰਡੀ ਛੇਲਾ ਕੜਾ ਹਨਾ, ਸਾਰਾ ਕੁਛ ਦੇਤਾ, ਤੇ ਉਹ ਡੱਬ ਨੂੰ ਘੁੱਟੀ ਜਾਵੇ, ਉਹ ਡਾਕੂ ਨੇ ਸਾਰਾ ਕੁਛ ਚੱਕੇ ਆਪਣੀ ਜੇਬ ਚ ਪਾਇਆ ਤੇ ਮੁੜ ਕੇ ਚਾਕੂ ਉਹਦੀ ਧੌਣ ਤੇ ਰੱਖ ਕੇ ਹਾਂ ਤੇ ਡੱਬ ਚ ਕੀ ਆ ਓਏ ਕਹਿੰਦੇ ਵੀ, ਉਹ ਕਹਿੰਦਾ ਨਹੀਂ ਜੀ ਇਹ ਜੀ ਪਿਸਤੌਲ ਆ, ਕਹਿੰਦਾ ਪਿਸਤੌਲ, ਕਹਿੰਦਾ ਇਹ ਕੀ ਕਹਿੰਦਾ ਰੱਖਿਆ, ਕਹਿੰਦਾ ਇਹ ਜੀ ਔਖੇ ਵੇਲੇ ਲਈ, ਕਹਿੰਦਾ ਮੈਂ ਸੁਣਾਈ ਸੀ ਇਹ ਗੱਲ ਸੁਣਾਈ ਸਾਡੇ ਦਰਸ਼ਕਾਂ ਨੂੰ, ਅਤੇ ਇਹ ਵੈਸੇ ਤਾਂ ਚਲੋ ਚਲਾਉਣ ਦਾ ਵੀ ਹਰ ਬੰਦੇ ਦੇ ਵੱਸ ਦਾ ਕੰਮ ਨਹੀਂ, ਪਰ ਜਿਹੜੇ ਨਹੀਂ ਵੀ ਚਲਾਉਣ ਦੀ ਗੱਲ ਹੈਗੀ ਉਹ ਵੀ, ਅਸਲ 'ਚ ਮੈਂ ਵਿਸ਼ਾ ਤਾਂ ਰੱਖਿਆ ਵੀ ਅੱਜ ਕੱਲ੍ਹ ਲੋਕ ਇੱਕ ਸਕਿੰਟ ਲਾਉਂਦੇ ਗੋਲੀ ਚਲਾਉਣ ਨੂੰ, ਅਤੇ ਆਹ ਹੁਣ ਕੇਸ ਹੋਇਆ ਹੈਗਾ ਬਰਥਡੇ 'ਤੇ ਇਕੱਠੇ ਹੋਏ ਨੇ ਉੱਥੇ, ਦੱਸ ਗੋਲੀ ਚਲਾ ਕੇ ਦੋ ਮਾਰਤੇ, ਇੱਧਰਲੇ ਮੁਲਕਾਂ ਦੀ ਗੱਲ ਕਰੀਏ ਜਿਹਦਾ ਦਿਲ ਕਰਦਾ ਜਿੱਥੇ ਮਰਜ਼ੀ ਜਾ ਕੇ ਰੇਲਵੇ ਸਟੇਸ਼ਨ 'ਤੇ ਜਾਂ ਸਕੂਲਾਂ ਦੇ ਵਿੱਚ ਗੋਲੀ ਚਲਾਉਂਦਾ ਵੀ ਇਹ ਇਹਦੇ ਇੱਕ ਹੋਰ ਦਵਿੰਦਰ ਸਵਾਲ ਇਹ ਸੀ ਕਿ ਇਹਦੇ ਕਾਰਨ ਕੀ ਨੇ, ਜਾਂ ਦੂਜਾ ਸਵਾਲ ਇਹ ਸੀ ਕਿ ਪਹਿਲੇ ਸਮਿਆਂ ਦੇ ਵਿੱਚ ਵੀ ਇੱਦਾਂ ਸੀ, ਸੋਸ਼ਲ ਮੀਡੀਆ ਨਹੀਂ ਸੀ ਕਰਕੇ ਪਤਾ ਨਹੀਂ ਲੱਗਦਾ ਸੀ, ਜਾਂ ਹੁਣ ਹੀ ਵਧਿਆ ਇਹ ਕੰਮ? ਭਾਜੀ ਜਿਹੜੀਆਂ ਕਿ ਬਹੁਤੀਆਂ ਚੀਜ਼ਾਂ ਜਿਹੜੀਆਂ ਇਹ ਹੁੰਦੀਆਂ ਕਿ ਬੰਦੇ ਨੂੰ ਬਹੁਤ ਚਿਰਾਂ ਬਾਅਦ ਪਤਾ ਲੱਗਦਾ, ਪੱਤੇ ਖੁੱਲਦੇ ਆ ਗੁਪਤ ਚੀਜ਼ਾਂ ਦੇ, ਤਾਂ ਬਹੁਤੀਆਂ ਚੀਜ਼ਾਂ ਇਹ ਹੁੰਦੀਆਂ ਬੰਦੇ ਨੂੰ ਸਾਰੀ ਉਮਰ ਪਤਾ ਹੀ ਨਹੀਂ ਲੱਗਦਾ, ਬੰਦੇ ਦੀ ਉਮਰ ਨਿਕਲੇ ਵੀ ਏਦਾਂ ਆ, ਜਦੋਂ ਕੋਈ ਗੱਡੀ ਘੱਟ ਵਿਕਦੀ ਆ ਜਾਂ ਕੋਈ ਮੋਟਰਸਾਈਕਲ ਘੱਟ ਵਿਕਦਾ, ਉਹਨੂੰ ਕੰਪਨੀਆਂ ਆਪਣੇ ਕੋਲੋਂ ਪੈਸੇ ਦੇ ਕੇ ਮਸ਼ਹੂਰ ਗਾਣਿਆਂ ਵਾਲਿਆਂ ਤੋਂ ਉਹਦਾ ਗਾਣਾ ਗਵਾਉਂਦੀਆਂ, ਤੇ ਉਸ ਗਾਣੇ ਨੂੰ ਆਪ ਪੈਸਾ ਲਾ ਕੇ ਉਸ ਗਾਣੇ ਨੂੰ ਪ੍ਰਮੋਟ ਕਰਦੀਆਂ, ਜਦੋਂ ਉਹਦਾ ਪ੍ਰਮੋਟ ਇੱਕਦਮ ਮਸ਼ਹੂਰ ਹੋ ਜਾਂਦਾ, ਫਿਰ ਜਿਹੜੇ ਛੋਟੇ ਮੋਟੇ ਕਲਾਕਾਰ ਉਹ ਕਹਿੰਦੇ ਵੀ ਉਹਦਾ ਇਸ ਮੋਟਰਸਾਈਕਲ ਤੇ ਜਾਂ ਇਸ ਚੀਜ਼ ਤੇ ਚੱਲ ਗਿਆ, ਅਸੀਂ ਵੀ ਇਹ ਚਲਾਈਏ, ਉਹਨੂੰ ਹੋ ਸਕਦਾ ਕੰਪਨੀ ਵਾਲੇ ਗੱਡੀ ਵੀ ਦੇ ਦੇਣ ਜਾਂ ਮੋਟਰਸਾਈਕਲ ਦੇ ਦੇਣ, ਉਹਨਾਂ ਦਾ ਕੰਮ ਇਸੇ ਤਰ੍ਹਾਂ ਜਿਹੜੀਆਂ ਵੱਡੀਆਂ ਕੰਪਨੀਆਂ ਦਵਾਈਆਂ ਇਹ ਕੁਛ ਕਰਦੇ ਆ, ਹਥਿਆਰਾਂ ਦੀਆਂ ਕੰਪਨੀਆਂ ਜਿਹੜਾ ਬਹੁਤ ਵੱਡਾ ਉਹਨਾਂ ਦੀ ਬਹੁਤ ਵੱਡੀ ਤਗੜੀ ਲਾਉਂਦੀ ਆ, ਸੋਚ ਵੀ ਨਹੀਂ ਸਕਦਾ ਉਹ ਕੀ ਕਰਦੇ ਆ, ਕਿੱਥੋਂ ਕੀ ਕੀ ਕਰਦਾ ਆ, ਕਿੱਦਾਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਦੇਖੋ ਹਥਿਆਰ ਤੇ ਪੁਰਾਣੇ ਸਮੇਂ ਅੱਜ ਆਮ ਲੋਕਾਂ ਦੀ ਪਹੁੰਚ ਹੁੰਦੀ ਸੀ ਕਿਰਪਾਨਾਂ ਤੱਕ, ਜਾਂ ਵੱਧ ਤੋਂ ਵੱਧ ਦਿਨਾਲੀ ਤੱਕ ਪਹੁੰਚ ਹੋ ਗਈ ਸੀ ਨਾ। ਹਾਂ ਉਦੋਂ ਮਤਲਬ ਦਿਨਾਲੀ ਬਹੁਤ ਘੱਟ ਹੁੰਦੀ ਸੀਗੀ, ਟੱਕੂ ਟੁਕੂ ਪਿੰਡਾਂ ਦੇ ਵਿੱਚ ਆਮ ਉਹੀ ਹੁੰਦੇ ਸੀ ਜੀ ਜੀ। ਹੁਣ ਇੰਨਾ ਹਥਿਆਰ ਜੇ ਆ ਗਿਆ ਔਰ ਪਹੁੰਚ ਗਿਆ, ਉਹਨੂੰ ਪ੍ਰਮੋਟ ਕੀਤਾ ਜਾ ਰਿਹਾ, ਪਿੱਛੇ ਦੀਆਂ ਕੀ ਗੱਲਾਂ ਆ, ਇਹ ਹੋ ਸਕਦਾ ਬਹੁਤ ਚਿਰਾਂ ਬਾਅਦ ਪੱਤੇ ਖੋਲਣ, ਤਾਂ ਹੋ ਸਕਦਾ ਕਦੀ ਪੱਤੇ ਖੁੱਲਣੇ ਹੀ ਨਾ ਇਹਨਾਂ ਦੇ। ਸੋ ਆ ਬਿਹਤਰ ਇਹੀ ਆ ਕਿ ਬੰਦਾ ਆਪਣੀਆਂ ਅੱਖਾਂ ਖੋਲ ਕੇ ਚੱਲੇ, ਤੇ ਆਪਣਾ ਬਚਾਅ ਜਿੱਥੇ ਇਹੋ ਜਿਹਾ ਬੰਦਾ ਦੀਦਾ ਉਹ ਤੋਂ ਜ਼ਿਆਦਾ ਦੂਰ ਹੋਵੇ, ਜਾਂ ਟਾਈਮ ਦੇ ਨਾਲ ਜਿਹੜੀ ਕਾਰਵਾਈ ਉਹ ਤੇ ਕਰਨੀ ਆ ਉਹਨੂੰ ਜੀ ਕਰ ਲਏ। ਤੇ ਬਿਲਕੁਲ, ਤੇ ਮੈਨੂੰ ਤਾਂ ਕਾਰਨ ਇਹੀ ਲੱਗਦਾ। ਤੁਸੀਂ ਰੱਖਿਆ ਹਥਿਆਰ ਕੋਈ ਬਾਕੀ ਗਾਉਣ ਵਾਲਿਆਂ ਦੇ? ਹਾਂਜੀ ਮੈਂ ਕਿਹਾ ਤੁਸੀਂ ਰੱਖਿਆ ਹਥਿਆਰ ਕੋਈ ਗੱਡੀ 'ਚ ਟਰੱਕ 'ਚ? ਮੈਂ ਗਲੇਲ ਰੱਖੀ ਆ। ਪਿਆ ਨਹੀਂ ਆਮ ਬੇਸਬਾਲ ਬੂਲ ਤਾਂ ਇਹ ਵੀ ਇਹ ਤਾਂ ਰੱਖੇ ਹੁੰਦੇ ਆਮ ਲੋਕਾਂ ਨੇ, ਇੰਡੀਆ 'ਚ ਵੀ ਗੱਡੀ 'ਚ ਰੱਖੇ ਹੁੰਦੇ। ਮੈਂ ਜਿੱਦਾਂ ਗੱਲ ਕਰ ਰਿਹਾ ਨਾ ਭਾਜੀ, ਹਥਿਆਰ ਉਹੀ ਹੁੰਦਾ ਜੋ ਮੌਕੇ ਤੇ ਚੱਲ ਜਾਵੇ, ਜਿਹੜੀ ਚੀਜ਼ ਮੌਕੇ ਤੇ ਚੱਲ ਜਾਵੇ ਹਨਾ। ਤੇ ਮਤਲਬ ਕਿ ਉੱਥੇ ਪੇਪਰ ਸਪਰੇ ਰੱਖੀ ਕਰਦੇ ਆ ਲੋਕ, ਰੱਖੀ ਕਰਦੇ ਆ, ਤੁਹਾਡੇ ਕੋਲ ਹਮੇਸ਼ਾ ਥੋੜੀ ਪਈ ਹੁੰਦੀ ਆ ਗੱਡੀ 'ਚ ਹਨਾ, ਉਹ ਵੀ ਹਥਿਆਰ ਹੀ ਆ, ਜੇ ਟਕਾ ਕੇ ਲੱਗੀ ਹੋਵੇ ਤੇ ਕਿੱਥੇ ਬੰਦਾ ਹਲਜੂ ਮੁੜ ਕੇ। ਉਹ ਇਹ ਆ ਵੀ ਹਥਿਆਰ ਆਪਾਂ ਡਿਪੈਂਡ ਆਪਾਂ ਕਿਹਨੂੰ ਕਹਿੰਦੇ ਕਿਹਨੂੰ
ਜਿੱਦਾਂ ਆਪਣੇ ਕਵਿਤਾ ਦੇ ਵਿੱਚ ਵੀ ਸ਼ੇਅਰ ਆ ਤੇ ਬੰਦਾ ਲਲਕਾਰਦਾ ਸੀਗਾ ਡੱਬ ਚ ਲਾ ਕੇ ਘੁੰਮਦਾ ਸੀ ਕਿਸੇ ਨੂੰਹ ਚ ਲਾ ਗਿਆ ਲਲਕਾਰੇ ਮਾਰਨ ਤੇ ਆ ਬਾਹਰ ਇਹ ਕਵਿਤਾ ਦੇ ਵਿੱਚ ਵੀ ਸ਼ੇਅਰ ਆ ਉਹ ਬੰਦਾ ਕੋਠੇ ਦੇ ਜਿਹੜੇ ਹਨ ਕੋਠੇ ਚੜ ਕੇ ਉਹਦੇ ਸਿਰ ਚੱਟ ਮਾਰਤੀ ਕਰਦਾ ਮੂਹੇ ਨੂੰ ਉੱਤੇ ਛਾਲ ਮਾਰ अपनी रखिया वास्ते माड़े रखने नहीं हथियार पर करदे आ बदनाम हथियारां नूं बंदे फुकरी मार बिना वजह चलाओ ना लोकां नूं डराओ ना कहिंदी आ सरकार ਪਰ ਜੋ ਮੌਕੇ ਤੇ ਚੱਲ ਜਾਏ ਬਾਬਾ ਉਹੀ ਹੁੰਦਾ ਹਥਿਆਰ ਭਰੀ ਭਰਾਈ ਰਹਿ ਜਾਂਦੀ ਹੈ ਟੱਕਰਨ ਜਦੋਂ ਬਗਾਨੇ ਭਰੀ ਭਰਾਈ ਰਹਿ ਜਾਂਦੀ ਹੈ ਟੱਕਰਨ ਜਦੋਂ ਬਗਾਨੇ ਡਰਦੇ ਮਾਰੇ ਹੱਥ ਕੰਬਦੇ ਲੱਗਦੇ ਨਹੀਂ ਨਿਸ਼ਾਨੇ ਤੇ ਜਿਗਰੇ ਵਾਲਾ ਖੋਹ ਲੈਂਦਾ ਯਾਰ ਮੂੰਹ ਤੇ ਥੱਪੜ ਮਾਰ ਮੌਕੇ ਤੇ ਜੋ ਚੱਲ ਜਾਏ ਬਾਬਾ ਉਹੀ ਹੁੰਦਾ ਹਥਿਆਰ ਕੋਈ ਲੜਦਾ ਹੈ ਟੈਂਕਾਂ ਨਾਲ ਕੋਈ ਲੜੇ ਕਿਰਪਾਨਾਂ ਨਾਲ ਧਰਮੀ ਕੋਈ ਲੜਦਾ ਹੈ ਟੈਂਕਾਂ ਨਾਲ ਤੇ ਕੋਈ ਲੜੇ ਕਿਰਪਾਨਾਂ ਨਾਲ ਧਰਮੀ ਲੋਕੀ ਧਰਮ ਦੇ ਪਿੱਛੇ ਖੇਡ ਜਾਂਦੇ ਆ ਜਾਨਾਂ ਨਾਲ ਛਾਤੀ ਦੇ ਨਾਲ ਬੰਬ ਬੰਨ ਕੇ ਦੰਦੇ ਵੈਰੀ ਪਾੜ ਮੌਕੇ ਉੱਤੇ ਜੋ ਵੀ ਚੱਲ ਜਾਏ ਉਹੀ ਹੁੰਦਾ ਹਥਿਆਰ ਤੇ ਆਹ ਜਿਹੜੀ ਆਪਾਂ ਗੱਲ ਕਰਦੇ ਹਾਂ ਕਹਿੰਦਾ ਡੱਬ ਚ ਲੈ ਕੇ ਘੁੰਮਦਾ ਸੀ ਡੱਬ ਚ ਲੈ ਕੇ ਘੁੰਮਦਾ ਸੀ ਕਹਿੰਦਾ ਕਰਨਾ ਵੈਰੀ ਚਿੱਤ ਪਰ ਕਾਊ ਨੇ ਕੋਠੇ ਦੇ ਉੱਤੇ ਚੜ ਕੇ ਉਹਦੇ ਸਿਰ ਚ ਮਾਰਤੀ ਜੱਟ ਮੂਹੇ ਮੂੰਹ ਥੱਲੇ ਡਹਿ ਗਿਆ ਜਿਹੜਾ ਰਿਹਾ ਸੀ ਕਾਲੂ ਲਲਕਾਰ ਮੌਕੇ ਉੱਤੇ ਜੋ ਵੀ ਚੱਲ ਜਾਏ ਉਹੀ ਹੁੰਦਾ ਹਥਿਆਰ ਫੋਟੇ ਵਾਲੇ ਬੰਦੇ ਨੂੰ ਵੀ ਕੁੱਤਾ ਕਰਦਾ ਚਿੱਤ ਬੰਦੇ ਕੋਲ ਹਥਿਆਰ ਹੁੰਦਾ ਫੋਟਾ ਵੀ ਹੁੰਦਾ ਕਹਿੰਦਾ ਫੋਟੇ ਵਾਲੇ ਬੰਦੇ ਨੂੰ ਵੀ ਕੁੱਤਾ ਕਰਦਾ ਚਿੱਤ ਟਿਕਾਣੇ ਉੱਤੇ ਦੰਦੀ ਵੱਢ ਕੇ ਜਾਂਦਾ ਬਾਰੀ ਜਿੱਤ ਫੋਟੇ ਵਾਲੇ ਬੰਦੇ ਨੂੰ ਵੀ ਕੁੱਤਾ ਕਰਦਾ ਜਿੱਤ ਟਿਕਾਣੇ ਉੱਤੇ ਦੰਦੀ ਵੱਢ ਕੇ ਜਾਂਦਾ ਬਾਰੀ ਜਿੱਤ ਬੰਦਾ ਕਹਿੰਦਾ ਹਾਏ ਰੱਬਾ ਦਿੱਤਾ ਕਤੀਰ ਨੇ ਮਾਰ ਕਹਿੰਦਾ ਮੌਕੇ ਉੱਤੇ ਜੋ ਵੀ ਚੱਲ ਗਿਆ ਉਹੀ ਹੁੰਦਾ ਹਥਿਆਰ ਤੇ ਮੇਰੇ ਨਾਲ ਹੁਣੇ ਹੁਣੇ ਕੀ ਹੋਇਆ ਕਹਿੰਦਾ ਹੋਠੀ ਨੇ ਵੀ ਹੁਣੇ ਹੁਣੇ ਗੱਤੇ ਦੇ ਨਾਲ ਮੋੜੀ ਵੇਖੋ ਗੱਤਾ ਹੀ ਹਥਿਆਰ ਚੱਲ ਗਿਆ ਮੇਰਾ ਹੋਠੀ ਨੇ ਵੀ ਹੁਣੇ ਹੁਣੇ ਗੱਤੇ ਦੇ ਨਾਲ ਮੋੜੀ ਹੋਠੀ ਦੇ ਟਰੱਕ ਚ ਆ ਕੇ ਵੜ ਗਏ ਪੀਲ ਜਿਹੀ ਢਮੋੜੀ ਕਹਿੰਦਾ ਹੋਠੀ ਨੇ ਵੀ ਗੱਤੇ ਦੇ ਨਾਲ ਹੁਣੇ ਹੁਣੇ ਮੋੜੀ ਹੋਠੀ ਦੇ ਟਰੱਕ ਚ ਆ ਕੇ ਵੜ ਗਏ ਪੀਲ ਜਿਹੀ ਢਮੋੜੀ ਨਹੀਂ ਤਾਂ ਉਹਨੇ ਭੀ ਭੀ ਕਰਕੇ ਦੇਣਾ ਸੀ ਡੰਗ ਮਾਰ ਮੌਕੇ ਉੱਤੇ ਜੋ ਵੀ ਚੱਲ ਗਿਆ ਉਹੀ ਹੁੰਦਾ ਹਥਿਆਰ ਮੌਕੇ ਉੱਤੇ ਜੋ ਵੀ ਚੱਲ ਗਿਆ ਉਹੀ ਹਥਿਆਰ ਵਾਕਈ ਵਾਹ ਵਾਹ ਕੀ ਬਾਤ ਹੈ ਬਹੁਤ ਵਧੀਆ ਦਵਿੰਦਰ ਬਹੁਤ ਵਧੀਆ ਚਲੋ ਕਰਦੇ ਹਾਂ ਦਰਸ਼ਕਾਂ ਦੀਆਂ ਕਾਲਾਂ ਲੈਣੇ ਦੇਖਦੇ ਕੀ ਕਹਿੰਦੇ ਆ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਵਾਕਈ ਗੱਲ ਜਿਹੜੀ ਕੀਤੀ ਹੈ ਮੌਕੇ 'ਤੇ ਜੋ ਵੀ ਚੱਲਦੇ ਉਹੀ ਹਥਿਆਰ ਆ ਮੌਕੇ 'ਤੇ ਔਰ ਇਹ ਵੀ ਅਸੀਂ ਅਕਸਰ ਗੱਲ ਕਰੀ ਦੀ ਹੈ ਵੀ ਜੋ ਕੰਮ ਆ ਗਈ ਚੀਜ਼ ਉਹੀ ਹੈ ਕਈ ਵਾਰੀ ਹੁਣ ਬੰਦਾ ਇਲਾਜ ਕਰਾਉਂਦਾ ਬੜੇ ਲੰਬੇ ਇਲਾਜ ਕਰਾਉਂਦਾ ਅਤੇ ਆਰਾਮ ਨਹੀਂ ਆਉਂਦਾ ਅਤੇ ਆਰਾਮ ਆਉਣ ਲੱਗਾ ਕਿਤੇ ਸਵਾਹ ਦੀ ਪੂਰੀ ਕੋਈ ਦਿੰਦਾ ਉਹ ਕੋ ਆ ਜਾਂਦਾ ਚਲੋ ਇਹ ਕੁਦਰਤੀ ਹੱਥ ਵਾਸਤਾ ਵੀ ਕਿਹਨੂੰ ਕਿਸ ਚੀਜ਼ ਦਾ ਜਸ ਦੇਣਾ ਪਰ ਅਸੀਂ ਹਥਿਆਰਾਂ ਦੀ ਗੱਲ ਸੀਰੀਅਸ ਟੋਪਿਕ ਆ ਬਹੁਤ ਸੀਰੀਅਸ ਟੋਪਿਕ ਆ ਪਿੱਛੇ ਜੇ ਅਸੀਂ ਮੇਰੇ ਖਿਆਲ ਨਿਊਯਾਰਕ 'ਤੇ ਕੀਤਾ ਸੀ ਉਹਦਾ ਪ੍ਰੋਗਰਾਮ 'ਤੇ ਗੱਲ ਕੀਤੀ ਸੀ ਵੀ ਮੈਰਿਜ ਪੈਲਸਾਂ ਦੇ ਵਿੱਚ ਹਥਿਆਰ ਕਿਉਂ ਜਾਂਦੇ ਆ ਬਾਹਰ ਲਿਖ ਕੇ ਵੀ ਲਾਇਆ ਹੁੰਦਾ ਕਾਨੂੰਨ ਵੀ ਹੈ ਕਿ ਮੈਰਿਜ ਪੈਲਸ ਦੇ ਵਿੱਚ ਹਥਿਆਰ ਲੈ ਕੇ ਬੰਦਾ ਜਾ ਨਹੀਂ ਸਕਦਾ ਫਿਰ ਵੀ ਹਥਿਆਰ ਜਾਂਦੇ ਨੇ ਲੈ ਕੇ ਕੌਣ ਜਾਂਦਾ ਇਹ ਆਪਾਂ ਨੂੰ ਭਲੀ ਭਾਂਤ ਪਤਾ ਜਦ ਕੋਈ ਲੀਡਰ ਸ਼ੀਡਰ ਹੁੰਦਾ ਜਾਂ ਫਿਰ ਲੀਡਰ ਦੇ ਖਾਸ ਹੁੰਦਾ ਜਾਂ ਕੋਈ ਮਾਫੀ ਵਾਲਾ ਹੁੰਦਾ ਜਾਂ ਪੁਲਿਸ ਵਾਲੇ ਹੁੰਦੇ ਨੇ ਔਰ ਕਿੰਨੇ ਕੇਸ ਹੋਏ ਨੇ ਵਿਆਹਾਂ ਦੇ ਵਿੱਚ ਹਥਿਆਰ ਚੱਲਣ ਤੋਂ ਬਾਅਦ ਮੌਤ ਹੋਣੀ ਜਿਹੜੀ ਦਿਲਸ਼ਾਦ ਅਖਤਰ ਤੋਂ ਲੈ ਕੇ ਹਾਲਾਂਕਿ ਬਹੁਤ ਸਾਰੇ ਇਹੋ ਜਿਹੇ ਜਿਹੜੇ ਵਿਚਾਰੇ ਪਤਾ ਹੀ ਨਹੀਂ ਹੈਗਾ ਆਪਾਂ ਨੂੰ ਔਰ ਬਹੁਤ ਸਾਰੇ ਫੋਟੋਗ੍ਰਾਫਰ ਜਿਹੜੇ ਵਿਆਹਾਂ ਦੇ ਵਿੱਚ ਹਥਿਆਰਾਂ ਦੇ ਭੇਟ ਚੜ੍ਹੇ ਨੇ ਸੋ ਅੱਜ ਦਾ ਵਿਸ਼ਾ ਤੁਹਾਡਾ ਇਹ ਆਪਾਂ ਸਾਂਝਾ ਕਰਨਾ ਹੈ ਕਿ ਹਥਿਆਰ ਪਹਿਲੀ ਗੱਲ ਤਾਂ ਅਸੀਂ ਜ਼ਿਆਦਾ ਗੱਲ ਕਰਦੇ ਹੁੰਦੇ ਪੰਜਾਬ ਦੀ ਆਪਾਂ ਭਾਰਤ ਦੀ ਇੱਧਰਲੀ ਵੀ ਨਾਲ ਗੱਲਬਾਤ ਕਰੀ ਦੀ ਚਲੋ ਇੱਧਰ ਵੀ ਆਪਣੀ ਪੰਜਾਬੀ ਕਮਿਊਨਿਟੀ ਹੈਗੀ ਆਪਾਂ ਉਹਨਾਂ ਦੀ ਵੀ ਗੱਲ ਕਰੀ ਦੀ ਹੈ ਅਤੇ ਉੱਦਾਂ ਹਥਿਆਰ ਜਿਹੜਾ ਹੈਗਾ ਰੱਖਣਾ ਕਿੰਨਾ ਕੁ ਜ਼ਰੂਰੀ ਘਰ ਦੇ ਵਿੱਚ ਅਤੇ ਕੀ ਨੁਕਸਾਨ ਹੈ ਇਹਦਾ ਕੀ ਇਹਦੇ ਫਾਇਦੇ ਨੇ ਔਰ ਮੈਂ ਜਿੰਨਾ ਕੋਈ ਵਾਹ ਵਾਸਤਾ ਪਿਆ ਹੈਗਾ ਹੁਣ ਤੱਕ ਚੰਡੀਗੜ੍ਹ ਰਹਿੰਦੇ ਸੀਗੇ ਉੱਥੇ ਵੀ ਜਿੰਨੇ ਕੁ ਬੰਦਿਆਂ ਕੋਈ ਜਾਣ ਪਛਾਣਿਆ ਕੋਈ ਸੀਗਾ ਕੋਈ ਪਿਸਤੌਲ ਪਸਤੂਲ ਲਿਆ ਹੋਇਆ ਦਿਖਾਉਂਦਾ ਤਾਂ ਅਗਲੇ ਬੜੇ ਬੰਬ ਮਾਰਨ ਨਾਲ ਹੁੰਦਾ ਜਾਂ ਦੇਖੋ 2.5 ਲੱਖ ਦਾ ਲਿਆ ਅਤੇ ਆਹ ਕੀਤਾ ਉਹ ਕੀਤਾ ਪਰ ਪਤਾ ਬਾਅਦ ਦੇ ਵਿੱਚ ਉਹੀ ਲੱਗਦਾ ਵੀ ਘਰੇ ਕਿਸੇ ਨਿਆਣੇ ਨੇ ਚਲਾ ਲਿਆ ਜਾਂ ਉਹ ਗਲਤੀ ਨਾਲ ਚੱਲ ਗਿਆ ਤਾਂ ਉਹਨਾਂ ਕੋਈ ਨੁਕਸਾਨ ਹੋ ਗਿਆ ਸੋ ਹਥਿਆਰਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਇਹ ਅਸੀਂ ਅੱਜ ਦਾ ਵਿਸ਼ਾ ਰੱਖਾਂਗੇ ਤੁਹਾਡੇ ਵਾਸਤੇ ਵਿਸ਼ਾ ਸੰਜੀਦਾ ਵੀ ਬਹੁਤ ਹੈ ਦੇਖਿਆ ਜਾਵੇ ਅਤੇ ਦੂਜੀ ਗੱਲ ਇਹ ਹੈ ਵੀ ਜਦੋਂ ਹਥਿਆਰ ਬੰਦਾ ਪਾ ਕੇ ਨਿਕਲਦਾ ਅਤੇ ਲੋਕ ਖੜਖੜ ਦੇਖਦੇ ਨੇ ਸਾਡੇ ਮੈਂ ਪੜ੍ਹਦਾ ਸੀ ਸਕੂਲ ਨੰਗਲਮ ਵੀ ਆ ਜਦੋਂ ਅਸੀਂ ਮੇਰੇ ਖਿਆਲ ਉਦੋਂ 10ਵੀਂ 'ਚ ਹੋਣੇ 9ਵੀਂ 10ਵੀਂ 'ਚ ਹੋਣੇ ਅਤੇ ਇੱਕ ਬੰਦਾ ਪਾਸ ਆਊਟ ਕਰ ਗਿਆ ਸੀ 12ਵੀਂ ਪਾਸ ਕਰਕੇ ਅਤੇ ਚਲੇ ਗਿਆ ਸੀਗਾ ਆਪਣਾ ਚਲੇ ਗਿਆ ਉਹ ਇੱਕ ਦਿਨ ਸਕੂਲ ਦੇ ਵਿੱਚ ਆਇਆ ਅਤੇ ਉਹਦਾ ਘੋੜੀ ਹੇਠਾਂ ਘੋੜੀ ਦੇ ਉੱਪਰ ਚਿੱਟਾ ਕੁੜਤਾ ਚਾਦਰਾ ਲਾਇਆ ਹੋਇਆ ਤੁਰਲੇ ਵਾਲੀ ਪੱਗ ਬੰਨੀ ਅਤੇ ਗਲ ਦੇ ਵਿੱਚ ਬੰਦੂਕ ਪਾਈ ਹੋਈ ਅਤੇ ਆਇਆ ਉਹ ਸਕੂਲੇ ਪ੍ਰਿੰਸੀਪਲ ਨੂੰ ਮਿਲਿਆ
आया तो शो ऑफ करनी सी, बड़ा वधिया यंग मुंडा सीगा, मतलब यही कह लो 18-20 साल ही होनी उम्र उदों जदों बारहवीं करके जाता बंदा, तो आया तो घोड़ी के उपर तो आके सारा स्कूल खड़खड़ देखे, असी भी देखिए लै भी बंदा बड़ा घेंट लगता, तकड़ा लगता भी पता लगता। पर उदों हफ्ता की पिया सी, पता लग्या जी उहनूं किसे ने गोली मारती, ये नहीं पता कारण कूरन, उदों निक्के निक्के हुंदे सी, कोई बड़ा ना बड़ा ध्यान नहीं हुंदा सी, ना वाला पता ही हुंदा सीगा। सो ये चीज़ां हैगियां ने, इहदा रखण दा नुकसान किन्ना कोई हैगा घर दे विच, ते किन्ना कोई जरूरी हैगा कि किसी नूं कदे इहदा फायदा होया होवे। साडे दर्शकां ने बहुत सारा रखे होणगे पिस्तौल वगैरह, कईआं ने तां कई की रखे ने, अलग अलग वरायटी दे रखे ने, इहदा कदे कोई फायदा होया होवे, कि सच्ची मुची इस चीज़ का बचाव होया होवे, तो वह भी साडे दर्शक जरूर सांझी करिओ गल, तां कि असीं साडे दर्शकां नूं अवेयर कर सकीए। रखना माड़ी गल नहीं हथियार, पर हथियार नूं रखना किदा ये भी डिपेंड करता, ये भी कोई भी गल करनी चाहो अज कर सकते हैं। असी अज के प्रोग्राम का विषय है हथियार। फिलहाल ब्रेक लेने, ब्रेक तो बाद फिर तुहाडियां कालां सिलसिला शुरू करांगे, तो लगातार कालां लवांगे, देखते रहो जस पंजाबी। हाजरा जी, एक बार फिर गल चलती है हथियार की। हथियार रखना भी बड़ा हौसले का काम है, दलेरी का काम है। हुण मेरे वर्गा तां देख के डर जांदा कि सियाणे बंदे जिहड़े ने जदों कोई दिखाउंदे पिस्तौल दूजे नूं, मैं बड़ी चंगी गल देखी है, वह पहलां उहनूं अनलोड करदे ने, कुछ सारिया गोलियां कढ़ के फिर जाके उन्होंने वरतते हैं। पर असी अगर गल करिए, तो मैं पहला भी काफ़ी देर गल चंडीगढ़ की साझी की, किसी ने पिस्तौल लिया, वो भी दिखाता दिखाता हूँ पिस्तौल लिया, तो एक गोली कितने गवाच गई, लब्भी लुभी ना, वाह वाह देर गल गई ही होगी। तो उस बाद मुंडा सी 21 सालों का, वो कोई प्रॉब्लम आ गई, उत्ते कोई इलीगल कह लो चाहे लीगल कह लो केस कूस पै गया, तो उन्होंने गोली पता नहीं उन्होंने कितों लभी, वह तो उन्हें पाई तो आपकी सगी भैन के सामने 21 साल मुड़ गोली मार के मर गया सीगा। मतलब कहण दा वो मेरा नहीं लगता भी वो साढ़े जिहड़े मित्र सी भी उन्होंने कदे अज तक वैसे कितने काम आया हो, दिखाउण तो बिना तो जां व्याहां च गोलियां चलाउण तो बिना होर कदे काम नहीं आया होना, तो तीजा जिहड़ा काम आया तो वो सारी दुनिया ही तबाह करके चले गया। सो ये ओवरऑल गल्लां बातां ने जी, तुहाडा इहदे बारे की विचार आ, असीं कालां जिहड़ियां उह लैने जी। सुरिंदर सिंह जी, सति श्री अकाल जी। हाँ जी जी, सति श्री अकाल जी, स्वागत है जी। ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਜੀ ਹਥਿਆਰਾਂ ਬਾਰੇ ਜੀ? ਹਾਂਜੀ ਜੀ, ਹਥਿਆਰ ਜੇ ਰੱਖਣਾ ਜੱਗੀ ਜੀ, ਪਹਿਲਾਂ ਤਾਂ ਜੀ ਐਨ ਪੂਰੀ ਟ੍ਰੇਨਿੰਗ ਲੈਣੀ ਚਾਹੀਦੀ ਹੈ ਜੀ। ਤੁਹਾਨੂੰ ਇਹਦਾ ਪਤਾ ਹੋਣਾ ਚਾਹੀਦਾ ਕਿੱਦਾਂ ਚੱਲਣਾ, ਕੀ ਕਰਨਾ, ਕੀ ਨਹੀਂ ਕਰਨਾ, ਹੈ ਨਾ? ਹਾਂਜੀ। ਅੱਬਲ ਤਾਂ ਵੈਸੇ ਰੱਖਣਾ ਨਹੀਂ ਚਾਹੀਦਾ ਕਿਸੇ ਵੇਲੇ, ਚਲੋ ਇਹਨਾਂ ਮੁਲਕ ਤਾਂ ਨਹੀਂ, ਉੱਥੇ ਮਜਬੂਰੀ ਆਪਣੀ ਬਣ ਜਾਂਦੀ ਹੈ, ਕਈ ਬੰਦੇ ਨਾ ਮੂਰਖ ਹੁੰਦੇ ਚੜ੍ਹਦੇ ਹੁੰਦੇ ਉੱਪਰ ਨੂੰ, ਅਤੇ ਉਹ ਰੋਕਣ ਲਈ ਫਿਰ ਆਪਣੀ ਸੈਲਫ ਲਈ ਰੱਖਣਾ ਪੈਂਦਾ ਆ। ਪਰ ਉਹਨੂੰ ਇਹ ਨਾ ਰੱਖੋ ਵੀ ਇਹ ਅਸੀਂ ਐਵੇਂ ਜਿੱਦਾਂ ਛੁਣਛਣਾ ਜਿਹਾ ਰੱਖਿਆ ਹੁੰਦਾ ਜਾਂ ਉੱਦਾਂ, ਉਹਨੂੰ ਜੇ ਰੱਖਣਾ ਤਾਂ ਬੜੇ ਆਪਣੇ ਕੰਟਰੋਲ ਦੇ ਵਿੱਚ, ਬੜੇ ਆਪਣੇ ਪੰਜਾਬ ਦੀ ਗੱਲ ਕਰ ਲਈਏ ਜੀ, ਪੰਜਾਬ ਦੇ ਵਿੱਚ ਜ਼ਿਆਦਾਤਰ ਕੇਸ ਜਿਹੜੇ ਹੁੰਦੇ ਉਹ ਖਾਧੀ ਪੀਤੀ ਵੇਲੇ ਹੁੰਦੇ ਆ, ਜਾਂ ਜਦੋਂ ਫੁਕਰੀ, ਜਾਂ ਜਦੋਂ ਕਿਸੇ ਨੇ ਫੁਕਰੀ ਮਾਰਨੀ ਹੈ, ਮਤਲਬ ਸ਼ੋਅ ਆਫ ਕਰਨਾ, ਮੇਰੇ ਕੋਲ ਆਹ ਦੇਖੋ ਜੀ ਆਹ ਪਿਸਤੌਲ ਆ, ਤਾਂ ਉਦੋਂ ਹੀ ਉਹ ਪੰਗਾ ਪੈਂਦਾ। ਅੱਛਾ, ਉਹਨੇ ਚਲਾਇਆ ਕਦੇ ਹੁੰਦਾ ਨਹੀਂ ਜੱਗੀ? ਹਾਂਜੀ, ਉਹ ਜਦੋਂ ਨਾ ਤੁਸੀਂ ਵੀ ਦੇਖਿਓ, ਤੁਸੀਂ ਕਦੇ ਫੜ ਕੇ ਦੇਖਿਓ ਰਿਵਾਲਵਰ ਰਫਲ ਜਾਂ ਇਹ, ਇੰਨਾ ਵੱਡੀ ਇੱਕ ਵਾਰੀ ਮੈਂ ਕਦੇ ਚਲਾਈ ਨਹੀਂ ਰਫਲ ਸੀ ਸਾਡੇ ਕੋਲ ਨਾਲ ਹੀ, ਮੈਂ ਉਹ ਕਾਂ ਬੈਠਾ ਸੀ ਉੱਪਰ ਮਾਰੀ, ਉਹ ਕਾਂ ਨੂੰ ਤਾਂ ਪਤਾ ਨਹੀਂ ਕੋ ਕਿਹਾ ਹੋਊਗਾ ਮੇਰੀਆਂ ਬੱਕੀਆਂ, ਉਹ ਮੋਢਾ ਕੱਢ ਦਿੰਦੀ ਹੈ ਜੀ। ਹਾਂਜੀ, ਕਾਂ ਨੂੰ, ਅੱਛਾ ਕਾਂ ਨੂੰ ਹੋ ਸਕਦਾ ਪਤਾ ਨਾ ਲੱਗਾ ਹੋਵੇ ਮੇਰੇ ਵੱਲ ਗੋਲੀ ਆਈ ਕੋਈ, ਕਾਂ ਨੂੰ ਪਤਾ ਨਹੀਂ ਲੱਗਾ ਕਿ ਨਹੀਂ ਲੱਗਾ, ਪਰ ਮੇਰੀਆਂ ਬੱਕੀਆਂ ਨਹੀਂ ਹੈਗਾ। ਇੱਦਾਂ ਹੀ ਆ, ਇੱਦਾਂ ਹੀ ਆ ਜੀ, ਚਲੋ ਧਿਆਨ ਰੱਖਣਾ ਚਾਹੀਦਾ। ਇੱਕ ਜਿਹੜੇ ਆਹ ਸੁਰਿੰਦਰ ਸਿੰਘ ਜੀ, ਤੁਹਾਨੂੰ ਸ਼ਾਇਦ ਪਤਾ ਹੋਏਗਾ, ਪਹਿਲੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਗੋਲੀ ਚਲਾਉਣ ਨੂੰ ਸਕੈਂਟ ਲਾਉਂਦੇ ਸੀਗੇ, ਅੱਜ ਕੱਲ੍ਹ ਹੀ ਰੁਝਾਨ ਵਧਿਆ? ਨਹੀਂ ਜੀ ਨਹੀਂ, ਪਹਿਲੇ ਤਾਂ ਬੜੇ ਬੰਦੇ ਜਿਹੜੇ ਉਹ ਬੜਾ ਸੋਚ ਸਮਝ ਕੇ, ਉਹ ਜਦੋਂ ਨੱਕ ਦੀ ਚੋ ਕੇ ਮੂੰਹ 'ਚ ਪੈ ਜਾਂਦੀ ਸੀ ਉਸ ਵੇਲੇ, ਉਦੋਂ ਹਾਂ, ਅਤੇ ਹੁਣ ਤਾਂ ਜੀ ਸਕੈਂਟ ਲਾਉਂਦੇ ਹੋ, ਕੋਈ ਵੇਖਦੇ ਨਹੀਂ ਮਿੰਟ। ਹੁਣ ਤੁਸੀਂ ਫੌਜ ਵੀ ਆਪਣੀ ਦੇਖ ਲਓ, ਫੌਜ ਨੂੰ ਵੀ ਆਡਰ ਹੁੰਦਾ, ਜਾਂ ਤਾਂ ਪਿੱਛੋਂ ਉਹਦਾ ਕੋਈ ਜਿਹੜਾ ਅਫਸਰ ਵੱਡਾ ਆ ਜਾਂ ਪੁਲਿਸ ਵੀ ਆ ਜਾਂ ਕੋਈ ਵੀ ਆ, ਇਹਨਾਂ ਨੂੰ ਆਡਰ ਨਹੀਂ ਦਿੰਦਾ, ਜਾਂ ਤਾਂ ਉਹਨੂੰ ਹਥਿਆਰ ਤਰਾਉਣ ਦਾ ਹੁਕਮ ਨਹੀਂ, ਹੁਕਮ ਨਹੀਂ ਹੈ, ਗੋਲੀ ਲੱਗ ਵੀ ਜਾਵੇ ਤਾਂ ਵੀ ਉਹਨਾਂ ਨੂੰ ਹੁਕਮ ਤੋਂ ਬਿਨਾਂ ਹਥਿਆਰ ਨਹੀਂ ਚਲਾਉਣਾ। ਪਰ ਹੁਣ ਇਹ ਤਾਂ ਦੇਖੋ ਉੱਥੇ ਐਵੇਂ ਹੀ ਨੱਚ ਨੱਚ ਕੇ ਕੋਈ ਲੜਕੀਆਂ ਵਿਚਾਰੀਆਂ ਉਹ ਦੋ ਦੋ ਚਾਰ ਚਾਰ ਸੌ ਦਿਹਾੜੀ ਕਰਦੀਆਂ, ਕੋਈ ਉਹਨਾਂ ਨੂੰ ਮਾਰੀ ਜਾਂਦਾ, ਕੋਈ ਕੁਛ ਮਾਰੀ ਨਹੀਂ। ਆਹ ਹੁਣ ਜਿਹੜਾ ਕੇਸ ਹੋਇਆ ਜੀ, ਉਹ ਤਾਂ ਬਰਥਡੇ ਪਾਰਟੀ 'ਤੇ ਇਕੱਠੇ ਹੋਏ ਸੀ ਬੁੱਧਵਾਰ ਨੂੰ, ਅਤੇ ਬਰਥਡੇ ਪਾਰਟੀ 'ਤੇ ਉਹਦੇ ਮਤਲਬ ਉੱਥੇ ਮਾੜੀ ਮੋਟੀ ਤੂੰ ਤੂੰ ਮੈਮ ਹੋਈ, ਅਤੇ ਉਹਦੀ ਵੀਡੀਓ ਵੀ ਸਾਫ਼ ਦਿਸਦੀ ਹੈ, ਬੰਦਾ ਇੱਕ ਆਇਆ, ਉਹਨੇ ਕਿਹਾ ਕਿਹਨੇ ਕਿਹਾ ਤੈਨੂੰ, ਉਹਨੇ ਕਿਹਾ ਇਹਨੇ ਮੈਨੂੰ ਗਾਲ ਕੱਢੀ ਆ, ਉਹਨੇ ਪਿਸਤੌਲ ਕੱਢ ਗੋਲੀ ਮਾਰਤੀ। ਦੱਸ ਆਪਣੇ ਉਹ ਮੁੰਡਾ ਨਹੀਂ ਇੱਕ ਮਾਰ, ਤੁਹਾਡੀ ਆਵਾਜ਼ ਕੱਟ ਗਈ ਸੁਰਿੰਦਰ ਸਿੰਘ ਜੀ। ਹੈਲੋ ਸੁਰਿੰਦਰ ਸਿੰਘ ਜੀ, ਆਵਾਜ਼ ਕੱਟ ਗਈ ਤੁਹਾਡੀ, ਦੁਬਾਰਾ ਜਦ ਕਾਲ ਕਰ ਲਓ ਜੀ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ। ਮਨਜੀਤ ਸਿੰਘ ਜੀ, ਜੀ ਕੀ ਹਾਲ ਚਾਲ ਹੈ ਜੀ? ਤੁਹਾਡੇ ਤਾਂ ਰੱਖਣਾ ਪੈਂਦਾ ਹੋਣਾ, ਤੁਹਾਡੇ ਸਟੋਰ ਕਰਕੇ, ਜਿੱਦਾਂ ਸਟੋਰਾਂ ਦੇ ਵਿੱਚ ਤਾਂ ਜ਼ਰੂਰਤ ਪੈਂਦੀ ਹੋਣੀ ਹਥਿਆਰ ਦੀ ਕੋਈ ਨਾ ਕੋਈ?
नहीं जिदा जदों जिदा आम तौर पर अमेरिका की असी गल करिए स्टोरों के समस्या आम है जेडे कुछ एरिया दे विच तां आम है कि कोई भी आउंदा ते उह पिस्तौल दिखा के ते उह लुट के लै जांदे ने गल्ले गुल्ले बाले बाले इलाकों के विच तां उह कहिंदे ने जी जे कोई आउंदा तुहानूं लुट्टण तां तुसीं हत्थ खड़े करके तो उहनूं आपे पैसे पूसे दे दिओ ते उदों कम आउंदा जदों कोई इदां आउंदा इधरले मुल्क दी जे गल करिए कम आउंदा हथियार उदों कदे आया तुहाडे उदों तां नहीं कम आउंदा प्रॉब्लम की है इत्थे दा स्टेट दा लाया ਰੱਖ ਸਕਦੇ ਆ ਜਿਦਾਂ ਸਾਈਡ ਤੇ ਵੀ ਪਾ ਕੇ ਰੱਖ ਸਕਦੇ ਆ ਨਾ ਨਹੀਂ ਜਿੱਦਾਂ ਤੁਹਾਡੇ ਕਿਸੇ ਨੇ ਹਮਲਾ ਕਰਤਾ ਕੇ ਲੁੱਟਣ ਆ ਗਿਆ ਕਿ ਪਿਸਤੌਲ ਦਿਖਾ ਕੇ ਹਾਂ ਜੇ ਕੋਈ ਲੁੱਟਣ ਵੀ ਆਇਆ ਫੇਰ ਵੀ ਕੱਢ ਸਕਦੇ ਆ ਅੱਛਾ ਜੇ ਤੁਸੀਂ ਨਾ ਜਿੱਦਾਂ ਉੱਦਾਂ ਮਾੜਿਆ ਕੱਢ ਕੇ ਹਾਲ ਦਿੱਤਾ ਕੋਈ ਸਜ਼ਾ ਨਹੀਂ ਉਹ ਨਹੀਂ ਅੱਛਾ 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 ਹਾਂਜੀ ਪਰ ਉੱਦਾਂ ਇਹ ਨਹੀਂ ਹੈਗਾ ਹੁਣ ਜਿੱਦਾਂ ਬੈਂਕ ਜਾਣਾ ਜਾਂ ਹੋਰ ਕੁਛ ਆ ਤੁਸੀਂ ਆਰਾਮ ਨਾਲ ਸਾਈਡ ਤੇ ਲਾ ਕੇ ਵੀ ਜਾ ਸਕਦੇ ਆ ਉਹਨਾਂ ਇੰਨੀ ਸੇਫਟੀ ਹੈਗੀ ਜਾਣ ਕੇ ਤੁਹਾਨੂੰ ਤੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਕਿੰਨੇ ਕੁ ਪਰਸੈਂਟ ਲੋਕਾਂ ਦੇ ਔਖੇ ਵੇਲੇ ਕੰਮ ਆਇਆ ਉਹ ਹਥਿਆਰ ਤੇ ਕਿੰਨੇ ਕੁ ਪਰਸੈਂਟ ਲੋਕ ਹੋਣੇ ਜਿਨ੍ਹਾਂ ਦੇ ਕੋਲ ਹਥਿਆਰ ਸੀ ਤੇ ਉਹਨਾਂ ਤੇ ਹੀ ਔਖਾ ਟਾਈਮ ਆ ਗਿਆ ਆਪ ਦੇ ਟੱਬਰ ਤੇ ਇੰਡੀਆ ਦਾ ਤੂੰ ਲਾ ਲਾ ਮੈਂ ਛੋਟੇ ਛੋਟੇ ਹੁੰਦੇ ਹੀ ਪਿਸਤੌਲ ਕਹਿ ਦੇ ਕੁੱਪ ਚ ਲੱਗ ਗਿਆ ਉਹ ਪੰਜ ਛੇ ਬੰਦਿਆਂ ਦੇ ਕੇਸ ਪੈ ਗਿਆ ਅੱਛਾ ਜੀ ਹੁਣ ਤਾਂ ਚਲੋ ਪਤਾ ਨਹੀਂ ਲਾਇਸੈਂਸੀ ਵੀ ਰੱਖਦੇ ਆਪਣੇ ਕੁਛ ਵੀ ਆ ਪਰ ਇੰਡੀਆ ਉਹ ਇੱਦਾਂ ਨਾ ਉਹ ਖਾਧੀ ਪੀਤੀ ਚ ਗਲਤ ਜੀਵਨ ਕਰ ਜਾਂਦੇ ਆ ਜਾਂ ਹੋਰ ਆ ਉੱਥੇ ਉਹਨਾਂ ਹਿਸਾਬ ਕਿਤਾਬ ਨਾਲ ਲਾਇਸੈਂਸ ਦੇਣੇ ਚਾਹੀਦੇ ਆ ਬਿਲਕੁਲ ਬਿਲਕੁਲ ਜੀ ਬਿਲਕੁਲ ਉੱਥੇ ਸਿਫਾਰਸ਼ੀ ਹੈ ਜੀ ਉੱਥੇ ਜਿਹੜੇ ਜ਼ਰੂਰਤ ਵਾਲੇ ਹੁਣ ਸਾਡੇ ਅਸੀਂ ਇਸ ਗੱਲ ਹੈ ਜਦੋਂ ਹੁਣ ਕੈਸਟਾ ਕੁਸਟਾ ਸਾਡੀਆਂ ਵਾਹਵਾ ਚੱਲਦੀਆਂ ਸੀਗੀਆਂ ਅਤੇ ਉਦੋਂ ਹੁਣ ਕਲਾਕਾਰਾਂ ਨੂੰ ਸਾਰੇ ਜਾਣਦੇ ਹੁੰਦੇ ਕਲਾਕਾਰਾਂ ਨੂੰ ਲਾਲ ਬੱਤੀਆਂ ਲਾਲੀਆਂ ਸਾਰਿਆਂ ਨੇ ਦੱਸੋ ਲਾਲ ਬੱਤੀਆਂ ਨੇ ਕੀ ਕਰਨਾ ਹਾਂਜੀ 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 ਅਤੇ ਹਥਿਆਰ ਲੈ ਲੈ ਗਨਮੈਨ ਲੈ ਲੈ ਮਿਹਰਬਾਨੀ ਬਹੁਤ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਜੀ ਹਾਂਜੀ ਕੀ ਵਿਚਾਰ ਨੇ ਜੀ ਇਹ ਰੁਝਾਨ ਕਾਫੀ ਜ਼ਿਆਦਾ ਵੱਧ ਗਿਆ ਕੈਨੇਡਾ ਦੇ ਵਿੱਚ ਮੇਰੇ ਖਿਆਲ ਨਹੀਂ ਇੰਨਾ ਸੁਣਨ ਨੂੰ ਮਿਲਦਾ ਕੈਨੇਡਾ 'ਚ ਵੀ ਹੈ ਹਥਿਆਰ ਹਥੂਰਾਂ ਦਾ ਵੀ ਉੱਥੇ ਗੋਲੀ ਚੱਲ ਗਈ ਜੀ ਉੱਥੇ ਅੱਕ ਹੋ ਗਿਆ ਨਹੀਂ ਮੈਂ ਕੈਨੇਡਾ ਦੀ ਬਾਅਦ ਗੱਲ ਕਰਦਾ ਪਹਿਲਾਂ ਤਾਂ ਅੱਜ ਤੋਂ 40 ਸਾਲ ਪਹਿਲਾਂ ਇੰਡੀਆ ਦੇ ਵਿੱਚ ਬਰਾਤਾਂ ਦੇ ਵਿੱਚ ਕੋਈ ਬੰਦਾ ਕੋਈ ਹਥਿਆਰ ਲੈ ਕੇ ਨਹੀਂ ਸੀ ਆਉਣਾ ਹੁੰਦਾ ਅੱਛਾ ਜੀ ਤੇ ਜੇ ਹੁੰਦੇ ਸੀ ਮੈਂ ਆਪਣੀ ਸੁਰਤ ਵਿੱਚ ਦੇਖਿਆ ਜਿਹੜੇ ਆਪਣੇ ਫੌਜੀ ਹੁੰਦੇ ਸੀ ਨਾ ਉਹ ਰਿਟਾਇਰ ਫੌਜੀ ਹੋ ਜਾਂਦੇ ਸੀ ਉਹ ਸ਼ੌਂਕ ਨਾਲ ਬੰਦੂਕ ਰੱਖਦੇ ਹੁੰਦੇ ਸੀ ਘਰ ਅੱਛਾ ਜੀ ਤੇ ਉਹ ਵੀ ਇਸ ਕਰਕੇ ਕਈਆਂ ਨੂੰ ਸ਼ਿਕਾਰ ਕਰਨ ਦਾ ਸ਼ੌਂਕ ਹੁੰਦਾ ਸੀ ਸ਼ਿਕਾਰ ਕਰਨ ਜਾਂਦੇ ਹੁੰਦੇ ਸੀ ਜੀ ਹਾਂਜੀ ਤੇ ਤਾਂ ਉਹ ਰੱਖਦੇ ਸੀ ਤੇ ਬਾਅਦ ਦੇ ਵਿੱਚ ਫਿਰ ਬਰਾਤਾਂ ਦੇ ਵਿੱਚ ਲੋਕੀ ਲਿਜਾਣ ਲੱਗ ਪਏ ਸ਼ੋਅ ਵਜੋਂ ਬੰਦੂਕ ਨਹੀਂ ਇੱਕ ਤਾਂ ਧੀਰ ਸਾਹਿਬ ਸੋਰੀ ਮੈਂ ਤੁਹਾਡੀ ਗੱਲ ਕਰਦਾ ਸ਼ਾਇਦ ਇੱਕ ਸਮਾਂ ਇਹ ਵੀ ਸੀਗਾ ਬਰਾਤਾਂ ਜਦੋਂ ਗੱਡੀਆਂ ਵਗੈਰਾ 'ਤੇ ਆਉਂਦੀਆਂ ਸੀ ਵੀ ਇੱਕ ਅੱਧਾ ਬੰਦਾ ਬੰਦੂਕ ਵਾਲਾ ਉਹ ਲੈ ਕੇ ਆਉਂਦੇ ਹੁੰਦੇ ਸੀ ਨਾਲ ਵੀ ਰਾਹ ਦੇ ਵਿੱਚ ਕੋਈ ਪ੍ਰੋਬਲਮ ਨਾ ਆ ਜੇ ਬਹੁਤ ਘੱਟ ਹੁੰਦੇ ਬਹੁਤ ਘੱਟ ਹੁੰਦੇ ਲੁੱਟਾ ਖੋਹ ਵੀ ਘੱਟ ਹੁੰਦੇ ਹਾਂਜੀ ਤੇ ਬਰਾਤਾਂ ਦੇ ਵਿੱਚ ਲਿਆਉਣ ਲੱਗ ਪਏ ਕਿਉਂਕਿ ਉਦੋਂ ਬਰਾਤਾਂ ਜ਼ਿਆਦਾ ਸਕੂਲਾਂ 'ਚ ਠਹਿਰਦੀਆਂ ਸੀ ਜਾਂ ਧਰਮਸ਼ਾਲਾਵਾਂ ਦੇ ਵਿੱਚ ਠਹਿਰਦੀਆਂ ਹੁੰਦੀਆਂ ਜੰਜ ਘਰ ਹੁੰਦੇ ਸੀ ਜੀ ਹਾਂਜੀ ਆਪਣੇ ਬੈਂਕਟ ਹਾਲ ਤਾਂ ਹੁੰਦੇ ਨਹੀਂ ਸੀ ਜੀ ਬਿਲਕੁਲ ਤੇ ਉਹਨਾਂ ਜਗ੍ਹਾ ਤੇ ਠਹਿਰਨਾ ਤੇ ਬੜਾ ਪਿਆਰ ਮੁਹੱਬਤ ਹੁੰਦਾ ਸੀ ਦੋਨੋਂ ਪਾਸੇ ਬਰਾਤ ਵਾਲਿਆਂ ਵੱਲੋਂ ਵੀ ਤੇ ਕੁੜੀ ਵਾਲਿਆਂ ਵੱਲੋਂ ਵੀ ਬੜਾ ਬਹੁਤ ਸੋਹਣਾ ਵਿਆਹ ਸ਼ਾਦੀ ਬੜੇ ਆਰਾਮ ਨਾਲ ਸ਼ਾਂਤੀ ਨਾਲ ਛਿਟਣੀਆਂ ਕਰਨੀਆਂ ਸਾਰਾ ਕੁਝ ਕਰਨੀਆਂ ਗੀਤ ਗਾਉਣੇ ਸਭ ਕੁਝ ਕਰਨਾ ਮਾੜਾ ਹੋਲਡ ਰੱਖੋ ਜੀ ਅੱਛਾ ਅਸੀਂ ਜਿਵੇਂ ਗੱਲ ਕਰ ਰਹੇ ਹਾਂ ਧੀਰ ਸਾਹਿਬ ਬਈ ਜਿਹੜਾ ਅੱਜ ਕੱਲ੍ਹ ਹੈਗਾ ਬਹੁਤ ਜ਼ਿਆਦਾ ਹੋ ਗਿਆ ਇਹ ਮਿੰਟ ਸਕਿੰਟ ਲਾਉਂਦੇ ਗੋਲੀ ਚਲਾਉਣ ਨੂੰ ਅਤੇ ਪਹਿਲੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਨਾ ਦੇਖੋ ਪਹਿਲੇ ਸਮਿਆਂ ਦੇ ਵਿੱਚ ਲੋਕੀ ਸ਼ਰਾਬ ਵੀ ਰਾਤ ਦੇ ਉੱਤੇ ਬਹੁਤ ਘੱਟ ਪੀਂਦੇ ਹੁੰਦੇ ਸੀ ਇੰਨੇ ਨਹੀਂ ਸੀ ਸ਼ਰਾਬ ਪੀਂਦੇ ਹੁੰਦੇ ਪੀਂਦੇ ਸੀ ਪਰ ਘੱਟ ਅੱਜ ਕੱਲ੍ਹ ਸ਼ਰਾਬ ਪੀ ਕੇ ਜਾਂ ਜਿਹੜਾ ਨੌਜਵਾਨ ਤਬਕੇ ਦੇ ਹੱਥ ਵਿੱਚ ਰਿਵਾਲਵਰ ਆ ਜਾਣਾ ਜਾਂ ਬੰਦੂਕ ਹੋ ਗਿਆ ਗੰਨ ਆ ਜਾਣੀ
ਇਹ ਬੜੀ ਖਤਰਨਾਕ ਆ ਲੋਕਾਂ ਦੇ ਵਿੱਚ ਉਹ ਪੇਸ਼ੈਂਸ ਸ਼ਾਂਤੀ ਰਹੀ ਨਹੀਂ ਹਾਂਜੀ ਜਿਹੜੀ ਹੋਣੀ ਚਾਹੀਦੀ ਆ ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੇ ਅਸੀਂ ਜੇ ਭਾਰਤ ਨੂੰ ਕੰਪੇਅਰ ਕਰੀਏ ਪੰਜਾਬ ਨੂੰ ਕੰਪੇਅਰ ਕਰੀਏ ਕੈਨੇਡਾ ਦੇ ਨਾਲ ਵੀ ਕਿੰਨਾ ਕੁ ਜ਼ਰੂਰੀ ਹਥਿਆਰ ਰੱਖਣਾ ਕੈਨੇਡਾ ਦੇ ਵਿੱਚ ਤੁਸੀਂ ਹਥਿਆਰ ਨਹੀਂ ਰੱਖ ਸਕਦੇ ਅੱਛਾ ਜੀ ਜਿਵੇਂ ਮਤਲਬ ਹਾਂਜੀ ਨਹੀਂ ਤੁਸੀਂ ਬੈਂਕਟ ਹਾਲ ਦੇ ਵਿੱਚ ਨਹੀਂ ਲਿਜਾ ਸਕਦੇ ਨਹੀਂ ਵੈਸੇ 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 ਰੱਖ ਸਕਦੇ ਲਾਇਸੈਂਸ ਲੈ ਕੇ ਉਹਦੀ ਟ੍ਰੇਨਿੰਗ ਹੁੰਦੀ ਆ ਬਕਾਇਦਾ ਤੇ ਲਾਇਸੈਂਸ ਲੈ ਕੇ ਬਕਾਇਦਾ ਤੁਸੀਂ ਆਪਣੇ ਘਰ ਰੱਖਣਾ ਤੇ ਜੇ ਤੁਸੀਂ ਬਾਹਰ ਕਿਤੇ ਲੈ ਕੇ ਜਾਣਾ ਲੋਕੀ ਇੱਥੇ ਜਾਂਦੇ ਨੇ ਸ਼ਿਕਾਰ ਕਰਨ ਵਾਸਤੇ ਹਾਂ ਪਰਮਿਸ਼ਨ ਲੈ ਕੇ ਤਾਂ ਫਿਰ ਤੁਸੀਂ ਉਹਨੂੰ ਜਿਹੜੀ ਉਹਦਾ ਕੇਸ ਆ ਗਨ ਦਾ ਕੇਸ ਉਹਦੇ ਵਿੱਚ ਪਾ ਕੇ ਪਿੱਛੇ ਕਾਰ ਦੇ ਟਰੰਕ ਦੇ ਵਿੱਚ ਰੱਖਣੀ ਆ ਮੂਹਰੇ ਵੀ ਰੱਖਣੀ ਜਿੱਥੇ ਸਵਾਰੀਆਂ ਬੰਦੇ ਬੈਠਦੇ ਆ ਜੀ ਤਾਂ ਤੁਸੀਂ ਲਿਜਾ ਕੇ ਲੈ ਕੇ ਜਾ ਸਕਦੇ ਹੋ ਜੇ ਕਿਤੇ ਤੁਸੀਂ ਓਦਾਂ ਹੀ ਇੱਥੇ ਲੈ ਕੇ ਫਿਰਦੇ ਰਹੇ ਤਾਂ ਪੁਲਿਸ ਨੇ ਫਿਰ ਆਈ ਜਾਣਾ ਤੇ ਮਾੜਾ ਹੋਰ ਰੱਖਿਓ ਤੁਸੀਂ ਮਾੜਾ ਹੋਰ ਰੱਖਿਓ ਜੀ ਅਤੇ ਅਸੀਂ ਹੁਣ ਜਿਹੜਾ ਲਾਸਟ ਕੁਐਸਚਨ ਹੈਗਾ ਜੀ ਵੀ ਤੁਸੀਂ ਕਿੰਨਾ ਕੁ ਜ਼ਰੂਰੀ ਹਥਿਆਰ ਰੱਖਣਾ ਪੰਜਾਬ ਦੀ ਗੱਲ ਕਰੀਏ ਚਾਹੇ ਕੈਨੇਡਾ ਦੀ ਪੰਜਾਬ ਦੇ ਤਾਂ ਦੇਖੋ ਜੀ ਕਾਨੂੰਨ ਤਾਂ ਸਾਰੇ ਬਣਾਏ ਨੇ ਉਹਨਾਂ ਨੇ ਜੀ ਹਾਂਜੀ ਤੇ ਪਰ ਉਹ ਉੱਥੇ ਕਾਨੂੰਨਾਂ ਨੂੰ ਮੰਨਦਾ ਕੌਣ ਆ ਕੈਨੇਡਾ ਵਿੱਚ ਜੇ ਕਾਨੂੰਨ ਬਣਾਏ ਤੇ ਕਾਨੂੰਨ ਦੀ ਇੱਥੇ ਇਨਫੋਰਸਮੈਂਟ ਬਹੁਤ ਜ਼ਿਆਦਾ ਸਖਤੀ ਨਾਲ ਆ ਤੁਸੀਂ ਨਹੀਂ ਲਿਜਾ ਸਕਦੇ ਬਿਲਕੁਲ ਬਿਲਕੁਲ ਸਾਡੇ ਜਿਹੜੇ ਹਥਿਆਰ ਆਉਂਦੇ ਆ ਨਾ ਜਿਹੜੇ ਇੱਥੇ ਕਤਲ ਹੁੰਦੇ ਨੇ ਉਹ USA ਤੋਂ ਆਉਂਦੇ ਨੇ ਇਲੀਗਲ ਹੁੰਦੇ ਆ ਉਹ ਪਤਾ ਨਹੀਂ ਕਿਵੇਂ ਲਿਆਉਂਦੇ ਨੇ ਆਉਂਦੇ ਯੂਆ ਤੇ ਉਹ ਸਾਡੇ ਪੰਜਾਬੀਆਂ ਦੇ ਬਗੈਰ ਹੈਲੋ ਹਾਂਜੀ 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 ਆ ਰਹੀ ਆਵਾਜ਼ ਤੁਹਾਡੀ ਪੰਜਾਬੀਆਂ ਤੋਂ ਬਗੈਰ ਬਸ ਦੂਜੀਆਂ ਕੌਮਾਂ ਵੀ ਰੱਖਦੀਆਂ ਨੇ ਪਰ ਕਈ ਇਲੀਗਲ ਲਿਆਉਂਦੇ ਨੇ ਤੇ ਉਹ ਫਿਰ ਇੱਥੇ ਕਤਲ ਕਰਦੇ ਆ ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਪੰਜਾਬ ਦੀ ਖਾਸ ਤੌਰ ਤੇ ਗੱਲ ਕਰ ਰਿਹਾ ਸੀਗਾ ਵੀ ਆਪਣੀ ਸੇਫਟੀ ਵਾਸਤੇ ਤਾਂ ਮੇਰਾ ਖਿਆਲ ਨੀ 90% ਲੋਕਾਂ ਨੂੰ ਆਪਦੀ ਸੇਫਟੀ ਦਾ ਕੰਮ ਆਉਂਦਾ 90% ਦਾ ਉਹਦਾ ਨੁਕਸਾਨ ਹੀ ਹੁੰਦਾ ਦੇਖੋ ਜੇ ਐਵੇਂ ਤੁਸੀਂ ਘਰ ਰੱਖਦੇ ਹੋ ਹਥਿਆਰ ਜਦੋਂ ਹਸਬੈਂਡ ਵਾਈਫ ਦੀ ਲੜਾਈ ਹੁੰਦੀ ਆ ਫਿਰ ਉਹ ਗੁੱਸੇ ਵਿੱਚ ਆ ਕੇ ਕੁਛ ਵੀ ਹੋ ਸਕਦਾ ਜਾਂ ਕੋਈ ਭੈਣ ਭਰਾ ਵੀ ਕੁਛ ਕਰ ਸਕਦਾ ਮੈਂ ਤਾਂ ਘਰ ਦੇ ਵਿੱਚ ਹਥਿਆਰ ਰੱਖਣ ਦੇ ਹੱਕ ਵਿੱਚ ਨਹੀਂ ਸਾਡੇ ਕੈਨੇਡਾ 'ਚ ਹਾਂਜੀ ਚਲੋ ਮਿਹਰਬਾਨੀ ਜੀ ਹਾਂਜੀ ਓਕੇ ਥੈਂਕ ਯੂ ਮਿਹਰਬਾਨੀ ਬਹੁਤ ਮਿਹਰਬਾਨੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਜੀ ਸਤਿ ਸ਼੍ਰੀ ਅਕਾਲ ਜੀ ਗ੍ਰੀ ਜੀ ਸ਼ਮਸ਼ੀਰ ਰੰਧਾਵਾ ਬੋਲ ਰਿਹਾ ਵਾਹ ਜੀ ਵਾਹ ਰੰਧਾਵਾ ਸਾਹਿਬ ਠੀਕ ਠਾਕ ਜੀ ਹਾਂਜੀ ਠੀਕ ਠਾਕ ਵਾਹ ਜੀ ਵਾਹ ਹਾਂਜੀ ਕੀ ਵਿਚਾਰ ਨੇ ਜੀ ਮੇਰੀ ਤਾਂ ਇੱਕੋ ਹੀ ਐਡਵਾਈਸ ਦਊਂਗਾ ਵੀ ਗੰਨ ਕਿਤੇ ਵੀ ਨਹੀਂ ਰੱਖਣੀ ਚਾਹੀਦੀ ਜਿਵੇਂ ਇੱਕ ਹੋਠੀ ਨੇ ਕਿਹਾ ਸੀ ਵੀ ਜ਼ਿਆਦਾ ਕਿਸੇ ਕੋਲ ਵੀ ਨਾ ਹੋਵੇ ਜਮ੍ਹਾਂ ਹੀ ਨਾ ਹੋਵੇ ਤਾਂ ਫਿਰ ਵੀ ਸੂਤ ਆ ਸਕਦਾ ਸਿਰਫ ਸਰਕਾਰੀ ਜਿਹੜੇ ਹੈਗੇ ਨੇ ਪੁਲਿਸ ਜਾਂ ਉਹਨਾਂ ਕੋਲ ਹੋਵੇ ਉਹਨਾਂ ਕੋਲ ਹੁਣ ਹੋਵੇ ਤੇ ਬਸ ਜਿਹੜੇ ਰੋਬਰੀ ਕਰਨ ਆਉਂਦੇ ਆ ਉਹ ਤਾਂ ਮੌਕਾ ਨਹੀਂ ਦਿੰਦੇ ਗੰਨ ਚੱਕਣ ਦਾ ਉਹ ਰਾਜੀ ਚੱਕਣ ਦਾ ਜੇ ਕਿਤੇ ਗੰਨ ਹੋਵੇ ਕੋਲ ਉਹ ਚੱਲ ਗਈ ਮੈਂ ਤਾਂ ਭੁਗਤੇ ਆ ਬਹੁਤ ਬੁਰੀ ਤਰ੍ਹਾਂ ਤੁਹਾਡੇ ਵੀ ਤੁਸੀਂ ਦੱਸਿਆ ਤੁਹਾਡੀ ਵੀ ਬਹੁਤ ਜ਼ਿਆਦਾ ਖਤਰਨਾਕ ਸੀਗੀ ਤੁਸੀਂ ਦੱਸੀ ਜਿਹੜੀ ਗੱਲ ਹੋਣੀ ਚਾਹੀਦੀ ਨਾ ਸਟੋਰ ਤੇ ਨਾ ਘਰ 'ਚ ਅੱਛਾ ਜੀ ਅੱਛਾ ਚਲੋ ਬਿਲਕੁਲ ਸਹੀ ਹੈ ਬਹੁਤ ਮਿਹਰਬਾਨੀ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਜੀ ਮਾੜੇ ਹੋਰ ਰੱਖਿਓ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਿਹਰਬਾਨੀ ਹੋਰ ਸੁਣਾਓ ਠੀਕ ਹੋ ਹਾਂਜੀ ਠੀਕ ਹੈ ਜੀ ਠੀਕ ਹੈ ਹਾਂਜੀ ਕੀ ਵਿਚਾਰ ਨੇ ਜੀ ਮੇਰੇ ਬ੍ਰਦਰ ਕੋਲੇ ਪਤਾ ਉਹਨੇ ਪਹਿਲਾਂ ਇੱਕ ਨਾਲੀ ਲਈ ਤੇ ਫਿਰ ਦੋ ਨਾਲੀਆਂ ਲਈਆਂ ਅੱਛਾ ਜੀ ਤੇ ਮੈਂ ਤਾਂ ਆਹੀ ਦੇਖਿਆ ਕਿ ਪਿੰਡ ਵਿੱਚ ਜਿਹੜੇ ਵਿਹਲੇ ਜੇ ਹੁੰਦੇ ਸੀ ਸਰਪੰਚੀ ਜੀ ਉਹੀ ਕਰਦੇ ਹੁੰਦੇ ਸੀਗੇ ਕਿ ਤੁਰਨ ਫਿਰਨ ਦਾ ਸ਼ੌਂਕ ਹੁੰਦਾ ਸੀ ਉਹਨਾਂ ਲੋਕ ਸ਼ੌਂਕ ਨੂੰ ਰੱਖ ਲੈਂਦੇ ਸੀਗੇ ਜੀ ਜੀ ਪਰ ਕਿਸੇ ਦੇ ਮੇਰਾ ਭਾਣਜਾ ਸੀਗਾ 8-9 ਸਾਲਾਂ ਦੀ ਗੱਲ ਆ ਕਿ ਉਹ ਬੈਂਕ ਦੇ ਵਿੱਚ ਗਿਆ ਤੇ ਉਹਦੇ ਕੋਲੇ ਪਿਸਤੌਲ ਵੀ ਸੀਗਾ ਤੇ ਕਿਸੇ ਨੇ ਉਹਦੇ ਉੱਤੇ ਹਮਲਾ ਕਰਤਾ ਉਹ ਅੱਛਾ ਜੀ ਕੋਈ ਕੋਠੀਆਂ ਕੋਲੇ ਸੀਗੀਆਂ ਮਤਲਬ ਉਹਨਾਂ ਨੂੰ ਲੱਗਦਾ ਸੀ ਵੀ ਇਹ ਉੱਥੇ ਕਿਉਂ ਆਉਂਦੇ ਆ ਕਿਉਂ ਬਹਿੰਦੇ ਆ ਕਿਉਂਕਿ ਵੱਖ ਵੱਖ ਤਰ੍ਹਾਂ ਦੇ ਲੋਕ ਆ ਤੇ ਮਤਲਬ ਤੇ ਕਿਸੇ ਦੀ ਉਹਦੀ ਜਿਹੜੀ ਸੀਗੀ ਉਹ ਤਾਂ ਵਿੱਚੇ ਪਈ ਰਹੇਗੀ ਕਿ ਨਹੀਂ ਉੱਥੇ ਤਾਂ ਹੱਥ ਵੀ ਨਹੀਂ ਜਾਂਦਾ ਬੰਦੇ ਦਾ ਜਦੋਂ ਬੰਦੇ ਨੂੰ ਕੋਈ ਇਸ ਤਰ੍ਹਾਂ ਦੀ ਪੈ ਜਾਂਦੀ ਹੈਗੀ ਆ ਬਿਲਕੁਲ ਇਹ ਮੈਂ ਨਹੀਂ ਕਹਿੰਦੀ ਕੋਈ
ਪਤਾ ਕੋਈ ਕਿਸੇ ਦੀ ਚੀਜ਼ ਕੋਈ ਕੰਮ ਆਉਂਦੀ ਆ ਕਿਸੇ ਦੀ ਜੀ ਬਿਲਕੁਲ ਬਿਲਕੁਲ ਜੀ ਇਹ ਤਾਂ ਐਵੇਂ ਮਤਲਬ ਸ਼ੌਂਕ ਨੂੰ ਰੱਖੇ ਹੁੰਦੇ ਆ ਜਾਂ ਲੋਕਾਂ ਨੂੰ ਕੋਈ ਤੇ ਅਸੀਂ ਸਾਰੇ ਘਰ ਦੇ ਪਤਾ ਕੀ ਇੰਨਾ ਡਰਦੇ ਹੁੰਦੇ ਸੀ ਅੱਜ ਤੋਂ ਹੁਣ 50 ਸਾਲ ਪਹਿਲਾਂ ਦੀ ਗੱਲ ਆ ਜਦੋਂ ਉਹਨਾਂ ਨੇ ਰਫਲ ਪਾ ਕੇ ਬਾਹਰ ਨੂੰ ਜਾਣਾ ਤੇ ਮਤਲਬ ਸਾਰੇ ਟੱਬਰ ਦਾ ਮਤਲਬ ਆਈ ਹੁੰਦਾ ਸੀ ਵੀ ਪਤਾ ਨੀ ਕਿੱਥੇ ਕੋਈ ਚਲਾਈ ਕਿਤੇ ਨੀ ਸੀ ਉਹਨਾਂ ਨੇ ਚਲਾਈ ਕਿਤੇ ਨੀ ਸੀਗੀ ਪਰ ਇਹਦਾ ਡਰ ਜਾ ਘਰਦਿਆਂ ਪਿੱਛੇ ਤੇ ਬਹੁਤ ਪਤਾ ਕੀ ਹੈ ਜ਼ਿਆਦਾ ਹੀ ਹੁੰਦਾ ਹੈ ਕੋਈ ਫਾਇਦਾ ਨੀ ਹੁੰਦਾ ਰੱਖਣ ਦਾ ਐਵੇਂ ਤੇ ਮੇਰੇ ਸਹੁਰਿਆਂ ਕੋਲੇ ਸਾਰਿਆਂ ਕੋਲੇ ਸੀਗੀਆਂ ਪਰ ਉਹਨਾਂ ਨੇ ਕਦੇ ਨਾ ਤਾਂ ਮਤਲਬ ਸਾਡੇ ਆਪਾ ਜੀ ਦੇ ਪਿਸਤੌਲ ਪਾਇਆ ਹੁੰਦਾ ਸੀਗਾ ਕਿਸੇ ਨੂੰ ਦਿਖਦਾ ਹੁੰਦਾ ਸੀ ਨਹੀਂ ਦਿਖਦਾ ਹੁੰਦਾ ਸੀ ਉਹਨਾਂ ਨੇ ਵੀ ਕਦੇ ਹੀ ਨਹੀਂ ਵਰਤਿਆ ਕੋਈ ਹਥਿਆਰ ਸ਼ੌਂਕ ਨੂੰ ਰੱਖੇ ਸੀ ਬਸ ਜੀ ਠੀਕ ਹੈ ਜੀ ਹਾਂਜੀ ਚਲੋ ਠੀਕ ਹੈ ਜੀ ਮਿਹਰਬਾਨੀ ਬਹੁਤ ਜੀ ਹਾਂਜੀ ਤੇ ਹੋਰ ਕਈ ਰੱਖ ਵੀ ਲੈਂਦੇ ਆ ਇਸ ਤਰ੍ਹਾਂ ਕੋਈ ਦੁਸ਼ਮਣੀਆਂ ਹੁੰਦੀਆਂ ਜਿਨ੍ਹਾਂ ਦੀਆਂ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਿਹਰਬਾਨੀ ਜੀ ਕਾਲ ਕਰਨ ਲਈ ਤੁਹਾਡਾ ਧੰਨਵਾਦ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਜੀ 510 ਏਰੀਆ ਕੋਡ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਸਤਰ ਸਾਲ ਚ ਫਾਰਮ ਲਿਆ ਕਾਫੀ ਸਾਰੀਆਂ ਆ ਰਹੀਆਂ ਨੇ ਜੀ ਜੀ ਹਾਂਜੀ ਕੰਟੀਨਿਊ ਜੀ ਮੋਟਰਸਾਈਕਲ ਪਾ ਕੇ ਮੇਰੇ ਸਹੁਰੇ ਵੀ ਲੈ ਦਿੱਤੀ ਫੇਰ ਕਹਿੰਦੇ ਤੁਸੀਂ ਇਹ ਲਵੋ ਨਾ ਬਾਹਰ ਸੀ ਕੋਠੀ ਬਹੁਤ ਮਿਹਰਬਾਨੀ ਬਹੁਤ ਸਤਿ ਸ਼੍ਰੀ ਅਕਾਲ ਵਾਕਈ ਸਹੀ ਗੱਲ ਹੈ ਔਰ ਔਖੇ ਵੇਲੇ ਕੰਮ ਘੱਟ ਹੀ ਆਉਂਦੀ ਹੈ ਚੀਜ਼ ਪਰ ਨੁਕਸਾਨ ਕਈ ਵਾਰੀ ਬਹੁਤ ਜ਼ਿਆਦਾ ਹੋ ਜਾਂਦਾ ਅਤੇ ਦੂਜੀ ਗੱਲ ਇਹ ਵੀ ਹੈਗੀ ਪੰਜਾਬ ਦੀ ਅਗਰ ਅਸੀਂ ਗੱਲ ਕਰੀਏ ਤਾਂ ਦੇਖਾ ਦੇਖੀ ਵੀ ਇਹ ਕੰਮ ਚੱਲਦਾ ਜਿਹਨਾਂ ਕੋਲ ਪੈਸੇ ਚਾਰ ਹੈਗੇ ਨੇ ਬਹੁਤ ਲੋਕਾਂ ਕੋਲ ਪੈਸੇ ਬਥੇਰੇ ਨੇ ਅਤੇ 2 ਨੰਬਰ ਦੇ ਹੋਣਗੇ ਕਈਆਂ ਕੋਲ 1 ਨੰਬਰ ਦੇ ਹੋਣਗੇ ਪਰ ਉਹਨਾਂ ਦੀ ਗੱਲ ਇਹ ਹੈ ਵੀ ਜਦੋਂ ਪਤਾ ਲੱਗਦਾ ਵੀ ਫਲਾਣੇ ਨੇ ਪਿਸਤੌਲ ਰੱਖਿਆ ਤਾਂ ਫਿਰ ਉਹਦੀ ਕੋਸ਼ਿਸ਼ ਹੁੰਦੀ ਭਾਈ ਮੈਂ 2 ਰੱਖਾਂ ਘੱਟੋ ਘੱਟ ਇਹ ਵੀ ਪੰਗਾ ਪਾਉਂਦੀਆਂ ਚੀਜ਼ਾਂ ਦੇਖਾ ਦੇਖੀ ਵਾਲੀਆਂ ਅਤੇ ਵਿਖਾਵੇ ਵਾਲੀਆਂ ਇੱਕ ਬ੍ਰੇਕ ਲੈਂਦੇ ਹਾਂ ਹਾਜ਼ਰ ਹੁੰਦੇ ਦੇਖ ਲਓ ਜਸਟ ਜੀ ਹਥਿਆਰਾਂ ਦੀ ਗੱਲ ਕੀਤੀ ਅਸੀਂ ਅੱਜ ਪਰ ਹੁਣ ਗੱਲਾਂ ਤਾਂ ਸਾਰੀਆਂ ਘੁੰਮ ਘੁੰਮਾ ਕੇ ਉੱਥੇ ਹੀ ਆ ਗਈਆਂ ਜੇ ਘਰੇ ਰੱਖਦੇ ਹੋ ਅਤੇ ਗੋਲੀਆਂ ਕੱਢ ਕੇ ਰੱਖਦੇ ਹੋ ਅਤੇ ਅਚਾਨਕ ਲੋੜ ਪੈ ਗਈ ਜਦ ਤੱਕ ਗੋਲੀਆਂ ਪਾਓਗੇ ਤਦ ਤੱਕ ਅਗਲਾ ਆਪਣਾ ਕੰਮ ਕਰ ਦੂ ਜੇ ਹੁਣ ਸਟੋਰ 'ਤੇ ਵੀ ਹੈਗੇ ਹੋ ਜਿਹੜਾ ਬੰਦਾ ਅੰਦਰ ਆ ਗਿਆ ਅਤੇ ਉਹਨੇ ਥੱਲਿਓਂ ਦਰਾਜ ਦੇ ਵਿੱਚੋਂ ਕੱਢਣ ਦਾ ਮੌਕਾ ਨਹੀਂ ਦਿੰਦਾ ਕੀ ਕਰੋਗੇ ਸੋ ਕੁੱਲ ਮਿਲਾ ਕੇ ਇਹੀ ਹੈ ਕਿ ਹਥਿਆਰ ਨਾ ਹੀ ਹੋਵੇ ਕਿਸੇ ਕੋਲੋਂ ਵੀ ਚੰਗਾ ਮਤਲਬ ਬੈਨ ਹੀ ਹੋ ਜਾਵੇ ਬਿਲਕੁਲ ਕਿ ਭਾਈ ਹਥਿਆਰ ਕੋਈ ਬੰਦਾ ਵੀ ਨਹੀਂ ਰੱਖ ਸਕਦਾ ਤਾਂ ਫਿਰ ਸ਼ਾਇਦ ਗੱਲ ਠੀਕ ਹੋ ਜੂਗੀ ਫਿਰ ਜਿਹੜੇ ਲੁੱਟਾ ਖੋਹ ਵਾਲੇ ਵੀ ਹੈਗੇ ਆ ਫਿਰ ਹੱਥਾਂ ਦੀ ਡੰਡਿਆਂ ਨਾਲ ਰੱਖ ਲੁੱਟਣੋ ਰਹੇ ਉਹ ਵੀ ਕੱਟ ਸਕਦੀਆਂ ਸੋ ਉਮੀਦ ਕਰਦਾ ਜੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਹੈ ਵਟਸਐਪ ਨੰਬਰ ਹੈ ਸੈੱਲ ਨੰਬਰ ਮੇਰਾ ਹੈਗਾ 209-450-3362 ਕਿਤੇ ਵੀ ਸੰਪਰਕ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ